जसटीन देख रहे हो तुसीं, मैं केपी सिंह तुहाडा स्वागत करदा। केंद्र ने एक सूची दे विच्चों 312 जिहड़े प्रवासी भारती है कि है जां जिहड़े इत्थों विदेशां च गए हुए आ उन्हां दे नाम हटाए है कि उन्हां चों ज़्यादातर सिख है कि है, सिख भाईचारे नाल संबंध रखते है कि है। इस नूं काली सूची भी कहा जा रहा हैगा ते इस नूं विरोधी सूची भी कहा जा रहा हैगा। इस विच तकनीकी अंतर हैगा ते उस तकनीकी अंतर नूं भी समझण दी जरूरत है कि है कि टैक्नीकली इस विच की समझना चाहिए हैगा, पर टैक्नीकली दे नाल नाल पोलीटिकली भी सानूं समझना पवेगा कि कन्फ्यूजन क्यों क्रिएट की गई है कि है। तो सवाल बड़े महत्वपूर्ण है कि है तो सिखां दे सहारे हुण मौजूदा सियासत कित्थे जाके खड़ती है कि है, तो जे ये सियासत खड़ती है कि है उस सब दे विचाले रेफरेंडम 2020 भी आ रहा है, उस सब दे विचाले करतारपुर लांघे का जिक्र भी हो रहा, उस सब दे विचाले जम्मू कश्मीर दे विच धारा 370 हटाउण तों बाद स्थिति है कि है उसका जिक्र भी हो रहा, तो पाकिस्तान का जिहड़ा तनाव हैगा उसका जिक्र भी हो रहा। पर इस सब दे विचाले सवाल यह पूछा जाएगा कि काली सूची का मतलब है कि है, तो इस विच जिहड़ी सिखां नूं राहत दित्ती गई है उसका मतलब है कि है। इस सारी समझण की कोशिश करांगे। सब तो वड्डी गल है कन्फ्यूजन दूर करने की कोशिश करांगे, काली सूची ते किहड़ी कन्फ्यूजन। अभी बहस क्यों कर रहे हैं, दस्सिए टू द पॉइंट विच, पॉइंट टू पॉइंट। केंद्र सरकार का विरोधी सूची यानी कि एडवर्स लिस्ट से वड्डा फैसला, केंद्र सरकार ने 314 विचों 312 प्रवासी भारतीयों के नाम हटाए हटाए के नामों विचों वधेरे सिख भाईचारे नाल संबंधित है, दो दे नाम बाकी है, यानी कि इस सूची विच दो नाम बाकी रह गए हैं। भारत आने लई हुण वीज़ा मिल सकेगा, परिवारों की मिलनी का राह पत्र होगा, यानी कि एक दूजे मिल सकते हैं जिहड़े लंबे समय तो मिल नहीं पा रहे थे। केंद्र सरकार के फैसले का कैप्टन अमरिंदर सिंह ने स्वागत किया हैगा, तो यह भी कहा हैगा कि साडियां जिहड़ियां कोशिशां हैगियां वो रंग लईआं हैगियां, वैलकम किया हैगा। तो अकाली भाजपा आगुआं ने भी स्वागत किया, हालांकि अकाली दल की जिहड़ी सीनियर लीडरशिप है उसके स्वागत का सानूं इंतजार हैगा, नहीं तो अक्सर वो जल्दी ट्वीट करन दे, पता नहीं इस मामले ट्वीट क्यों नहीं करते पे। DSEMC के मौजूदा प्रधान सिरसा मनिंदर सिंह सिरसा ते साबका प्रधान परमजीत सिंह सरना ने धन्यवाद किया केंद्र सरकार का। सवाल एक पुछांगे, वड्डा सवाल यह पूछा जाएगा इस डिबेट के, केंद्र सरकार वालों छोटिया कीतियां सूचियां किसू सियासी राहत देन कियां, इस सवाल से असं बहस करांगे। पैनल साडा मौजूद हैगा, उन्होंने तुहाडा तारुफ करा रहे हैं सतिंदर सिंह बैंस, सीनियर पत्रकार ने। बैंस साहब का तकरीबन 3 दहाकों के नेड़े तजर्बा हैगा, तो इन्होंने समझने की कोशिश करा कि ब्लैक लिस्ट और एडवर्स लिस्ट के जिहड़े तकनीकी अंतर हैगा उसनू किवें समझा जाए, तो इस सिखां नाल ते मौजूदा सियासत नाल जोड़ के किवें समझा जाए। बैंस साहब थोड़ा बहुत स्वागत है। हरजीत सिंह भुल्लर भारतीय जनता पार्टी बुला रहा है, भुल्लर साहब थोड़ा बहुत स्वागत है। अरजीत सिंह कलेर श्रोमणी अकाली दल बुला रहा, कलेर साहब थोड़ा बहुत स्वागत है। गुरप्रीत सिंह केंद्रीय सिंह सभा के नुमाइंदे ने, गुरप्रीत सिंह जी थोड़ा बहुत स्वागत है। अमरिंदर सिंह साबका मैंबर ने श्रोमणी गुरद्वारा प्रबंधक कमेटी के, अमरिंदर सिंह थोड़ा बहुत स्वागत है। सब तो पहला सवाल भुल्लर साहब तुहानूं करना चाहूँगा, भुल्लर साहब एक कन्फ्यूजन क्यों क्रिएट हो रही है जिहड़े सिख भाईचारा हैगा जां जिन्हां दे नाम इस सूची विच हटाए गए, उन्हां नूं समझ ही नहीं आ रहा कि नाम किंदे हटाए गए है, इस सूची विच किंदे किंदे नाम शामिल सीगे, इह पब्लिक डोमेन दे विच होने चाहिए या नहीं होने चाहिए। भुल्लर साहब देखो इस तरह है, पहली गल तो कोई कन्फ्यूजन वाली इस गल ही नहीं हैगी, जिन्हां लोगों के नाम सीगे उन्हां नूं बड़ी चंगी तरह भली भांति पता है, उन्होंने जाके एज ए शरणार्थी उत्थे रह रहे ने, और बहुत सारे लोग ऐसे ने जिहड़े उस तों बाद भी कई एक्टिविटीज़ इनवॉल्व रहे। लेकिन मैं इतने कहना चाहुंदा कि सरकार ने अज एक बहुत वड्डा शलाघायोग काम किया है, जिहदे बारे पिछली सरकार दे विच भी गल चल रही थी, अल्टीमेटली असी उस पॉइंट तक पहुँचे और उन्होंने जिहड़े रोक लगी हुई थी, जिहड़े अपने इत्थे आके रिश्तेदारां नूं अपने होर भाईचारे दे विच आके मिल नहीं सकते, अज उन्होंने रस्ता खुलिया और आने वाले टाइम दे विच सरकार होर भी कई कुछ करन जा रही है, और 550 सालां दे उत्ते मैं कहिंदा वी सिखां वास्ते इक केंद्र सरकार वल्लों इक तोहफा जिहड़ा है दित्ता गया, ठीक है, और उन्हां लोकां दे मूँह ते चपेड़ है जिहड़े 2020 की गल करते हैं या जिहड़े अज भी उसे झंडे चक के तुरे फिरते हैं, उन्होंने वास्ते बहुत वड्डी चपेट है। 2020 नाल इस फैसले नूं जोड़ के देखना चाहिए कि नहीं? देखो नहीं, ये 2020 ना कोई इहदा कोई फैसला नहीं, मैं इस करके किया कि उन्होंने मूँह ते चपेट है जिहड़े गुमराह कर रहे हैं लोगों को, इत्थे उन्होंने मूँह ते चपेट है, सर सरकार के खिलाफ बोलते हैं, ठीक है। क्लियर साहब, अकाली दल बड़ा सोच समझ इस मामले चलता पाया है, वजह की है? केपी जी कोई ये कोई ऐसी वजह नहीं हैगी कि सोच समझ के है, अकाली दल इस फैसले का स्वागत करता हुण तिकर पार्टी प्रधान का कोई सानू वेलकम नहीं दिखेगा केपी जी अज थोनू भी पता होना कि अज अकाली दल की छपार की एक बहुत वड्डी कॉन्फ्रेंस सी और तुसी वेट करो शायद थोनू ए शो चलते चलते ही उन्हों का कोई ना कोई स्टेटमेंट ट्वीट सामने आ जाएगा। हर सिंह को बादल का भी ट्वीट कोई नहीं तुसी वेट करो, मैं थोनू कह रहा कि आ जाएगा, बट अकाली दल का स्वागत करता। मैं अकाली दल के नुमाइंदे के तौर पर कहना कि बड़ी खुशी की गल है, प्रधानमंत्री मोदी जी ने अज अगर मैं वे बैक याद करा 2007 जदों पंजाब आए थे इलैक्शन रैलियां, 2014 जदों प्राइम मिनिस्टर की उन्हों की इलैक्शन सी उदों उन्होंने सिर पर अकाली दल ने पग रखी थी, तो उन्होंने कहा कि इस पग का मैं लाज रखूँगा,
ਤਾਂ ਬੜੀ ਖੁਸ਼ੀ ਹੈ ਕਿ ਅਕਾਲੀ ਦਲ ਦੀ ਜੇ ਐਨ ਡੀ ਏ ਦਾ ਭਾਈਵਾਲ ਹੈ ਅਤੇ ਐਨ ਡੀ ਏ ਦੀ ਸਰਕਾਰ ਨੇ ਸਿੱਖਾਂ ਦੇ ਦੋ ਮੇਨ ਮਸਲੇ, ਚਾਹੇ ਉਹ 84 ਦੀ ਨਸਲਕੁਸ਼ੀ ਹੈ ਉਹ 'ਚ ਸੱਜਣ ਕੁਮਾਰ ਉਹਨਾਂ ਨੂੰ ਸਜ਼ਾ ਦਿਵਾਉਣਾ ਜਾਂ ਜਿਹੜੀਆਂ ਵੱਡੀਆਂ ਮੱਛੀਆਂ ਉਹ 'ਚ ਇਨਵੋਲਵ ਸੀਗੀਆਂ। ਦੂਜਾ ਸੱਜਣ ਕੁਮਾਰ ਵਾਲਾ ਕੇਸ ਹੈ ਉਹ ਤੁਹਾਡੀ ਬਦੌਲਤ ਹੈ ਜਿਹੜਾ ਸਿਰੇ ਚੜਿਆ ਜਾਂ ਕੇਂਦਰ ਸਰਕਾਰ? ਬਿਲਕੁਲ, ਅਕਾਲੀ ਦਲ ਐਨ ਡੀ ਏ ਦੀ ਅਗਵਾਈ 'ਚ ਹੋਇਆ, ਅਕਾਲੀ ਦਲ ਉਹਦਾ ਮੈਂਬਰ ਹੈ ਅਤੇ ਅਕਾਲੀ ਦਲ ਨੇ ਹਮੇਸ਼ਾ ਇਹ ਪ੍ਰਜੋਰ ਮੰਗ ਚੱਕੀ ਔਰ ਅਕਾਲੀ ਦਲ ਦੀ ਮੰਗ 'ਤੇ ਹੀ ਸਿੱਟ ਕੌਂਸਟੀਟਿਊਟ ਕੀਤੀ ਗਈ ਸੀ, ਜਿਹਦੇ ਕਰਕੇ ਇਹਨਾਂ ਨੂੰ ਸਜ਼ਾਵਾਂ ਮਿਲੀਆਂ। ਤੁਸੀਂ ਕਨਫਿਊਜ਼ਨ ਨਾ ਕ੍ਰੀਏਟ ਕਰੋ ਕਲੇਸ਼ ਸਾਹਿਬ, ਮੈਂ ਕੋਈ ਕਨਫਿਊਜ਼ਨ ਨਹੀਂ ਕ੍ਰੀਏਟ ਕਰ ਰਿਹਾ ਜੀ ਕੇ ਪੀ ਜੀ, ਮੈਂ ਬਿਲਕੁਲ ਅਕਾਲੀ ਦਲ ਦੀ ਮੰਗ 'ਤੇ ਉੱਤੇ ਅਦਾਲਤੀ ਕਾਰਵਾਈਆਂ ਨਾਲ ਸਭ ਕੁਝ ਮੁਕੰਮਲ ਹੋਇਆ ਜੋ ਅਕਾਲੀ ਤੁਸੀਂ ਇੱਕ ਚੀਜ਼ ਤੇ ਗਲਤ ਹੋ, ਜਿਹੜਾ ਪੁਰਾਣੀਆਂ ਸਰਕਾਰਾਂ ਸੀ ਕਾਂਗਰਸ ਵੇਲੇ ਉਦੋਂ ਕਲੋਜ਼ਰ ਰਿਪੋਰਟਾਂ ਫਾਈਲ ਕਰਤੀਆਂ ਸੀ, ਇਹ ਐਨ ਡੀ ਏ ਸਰਕਾਰ ਨੇ ਆ ਕੇ ਦੁਬਾਰਾ ਕੇਸ ਖੋਲੇ, ਚਲਾਨ ਪੇਸ਼ ਹੋਏ ਤਾਂ ਅਦਾਲਤਾਂ ਚੱਲੀਆਂ। ਅਦਾਲਤ ਦਾ ਕੰਮ ਉਦੋਂ ਸ਼ੁਰੂ ਹੋਣਾ ਜਦੋਂ ਸਰਕਾਰ ਨੇ ਚਲਾਨ ਪੇਸ਼ ਕਰਨਾ। ਸੱਤ ਕੇਸ ਹੋਰ ਖੁੱਲੇ ਆ ਜਿਹ 'ਚ ਕਮਲਨਾਥ ਉੱਤੇ ਵੀ ਕੇਸ, ਸੱਤ ਕੇਸ ਹੋਰ ਖੁੱਲੇ ਆ ਜਿਹਨਾਂ 'ਚ ਚਲਾਨ ਨਹੀਂ ਪੇਸ਼ ਹੁੰਦਾ, ਜਿਹਨਾਂ 'ਚ ਚਲਾਨ ਨਹੀਂ ਪੇਸ਼ ਹੁੰਦਾ ਉਹਨਾਂ 'ਚ ਅਦਾਲਤ ਦਾ ਫੈਸਲਾ ਆਏਗਾ। ਮੈਂ ਇਹਨੂੰ ਕੰਪਲੀਟ ਕਰ ਦਿੰਦਾ ਜੀ, ਸੱਤ ਕੇਸ ਹੁਣ ਐਨ ਡੀ ਏ ਸਰਕਾਰ ਨੇ, ਮੋਦੀ ਸਾਹਿਬ ਦੀ ਸਰਕਾਰ ਨੇ, ਅਮਿਤ ਸ਼ਾਹ ਹੋਣਾ ਨੇ ਦੁਬਾਰਾ ਹੋਰ ਖੋਲਿਆ, ਜਿਹਦੇ ਵਿੱਚ ਡਾਇਰੈਕਟਲੀ ਜਿਹੜੇ ਸੀਐਮ ਨੇ ਮੱਧ ਪ੍ਰਦੇਸ਼ ਦੇ ਉਹਨਾਂ ਦਾ ਵੀ ਨਾਂ ਹੈਗਾ, ਉਹਨਾਂ ਦੇ ਖਿਲਾਫ ਵੀ ਗਵਾਹੀਆਂ ਹੋਣੀਆਂ ਨੇ। ਹੁਣ ਉਹ ਸਿੱਖ ਭਾਈਚਾਰੇ ਨੂੰ ਤੁਸੀਂ ਰਾਹਤ ਦਿਵਾਉਣੀ ਹੈ ਜਾਂ ਸਿਆਸੀ ਰਾਹਤ ਲੈਣੀ ਹੈ ਕਮਲਨਾਥ ਦਾ ਕੇਸ ਖੋਲ ਕੇ? ਦੇਖੋ, ਸਿੱਖ ਭਾਈਚਾਰੇ ਵਾਸਤੇ ਹੀ ਹੋ ਰਿਹਾ, ਜੇ ਨਾ ਖੋਲੋ ਤੇ ਤਾਂ ਤੁਹਾਨੂੰ ਤਕਲੀਫ ਹੈ। ਸਵਾਲ ਪੁੱਛ ਰਿਹਾ, ਤਕਲੀਫ ਵਾਲਾ ਕੀ ਸਵਾਲ ਹੀ ਪੁੱਛ ਸਕਦੇ? ਅੱਜ ਭਾਵੇਂ ਪੁਲਰ ਸਾਹਿਬ ਸਵਾਲ ਪੁੱਛਣਾ ਖੜਾ ਕੇਪੀ ਜੀ, ਨਹੀਂ ਇੱਕ ਮਿੰਟ ਕਲੇਰ ਸਾਹਿਬ ਇੱਕ ਮਿੰਟ ਰੋਕੋ, ਕਲੇਰ ਸਾਹਿਬ ਤੁਹਾਨੂੰ ਮੌਕਾ ਮਿਲੂਗਾ, ਕਲੇਰ ਸਾਹਿਬ ਮੌਕਾ ਮਿਲੂਗਾ ਤੁਹਾਨੂੰ, ਕਿਉਂ ਟੈਨਸ਼ਨ ਲੈ ਰਹੀ ਤੁਸੀਂ? ਮੌਕਾ ਮਿਲੂਗਾ, ਨਹੀਂ ਟੈਨਸ਼ਨ ਨਹੀਂ ਲਈ ਕੇਪੀ ਜੀ, ਤੁਸੀਂ ਗੱਲ ਪੂਰੀ ਸੁਣੋ ਨਾ, ਫਿਰ ਵਿੱਚ ਕੱਟ ਕੇ ਨਾ ਬੋਲੋ। ਗੁਰਪ੍ਰੀਤ ਸਿੰਘ, ਇਸ ਫੈਸਲੇ ਦਾ ਕਿਵੇਂ ਵੈਲਕਮ ਕੀਤਾ ਜਾਵੇ? ਦੇਖੋ, ਹੈ ਤਾਂ ਸ਼ਲਾਘਾਯੋਗ, ਕਿਉਂਕਿ ਬਟ ਉਹ ਜਿਹੜੀ ਗੱਲ ਤੁਸੀਂ ਕੀਤੀ ਹੈ ਬਲੈਕ ਲਿਸਟ ਐਡਵਰਸ ਲਿਸਟ, ਉਹ ਮੈਨੂੰ ਕੋਈ ਸਮਝ ਨਹੀਂ ਆਈ ਗੱਲ, ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ। ਅਗਰ ਉਹੀ ਚੀਜ਼ ਹੈ ਤਾਂ ਉਹਦੇ ਵਿੱਚੋਂ ਇਹ ਨਾਂ ਹਟਾਤੇ ਨੇ, ਦੋ ਨਾਂ ਰਹਿ ਗਏ ਨੇ, ਚਲੋ ਉਹ ਵੀ ਹਟਣੇ ਚਾਹੀਦੇ ਨੇ, ਉਹਨਾਂ ਨੂੰ ਕਿਉਂ ਰੱਖਿਆ ਵੀ ਡੋਂਟ ਨੋ। ਦੂਜੀ ਗੱਲ ਹੈ ਕਿ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕਿ ਜੀ ਅਸੀਂ ਇਹਨਾਂ ਨੂੰ ਇਹਦੇ ਨਾਲ ਵੀ ਜੋੜ ਲਈਏ ਕਿ ਜੀ ਆਪਣਾ ਜਿਹੜਾ ਕਤਲੇਆਮ ਹੋਇਆ ਸੀਗਾ 84 ਦੇ ਵਿੱਚ, ਅਸੀਂ ਤਾਂ ਮੇਰਾ ਖਿਆਲ ਹੈ ਹੁਣ 35 ਸਾਲ ਹੋ ਗਏ ਨੇ, ਅਸੀਂ ਤਾਂ ਇਹ ਵੀ ਮੰਗ ਕੀਤੀ ਹੋਈ ਹੈ ਕਿ ਵੀ ਦਰਬਾਰ ਸਾਹਿਬ 'ਤੇ ਜਿਹੜਾ ਹਮਲਾ ਹੋਇਆ ਸੀਗਾ ਵੀ ਉਹਦੀ ਇੱਕ ਜਾਂਚ ਕਰਾਈ ਜਾਵੇ, ਉਹਦਾ ਟਰੁੱਥ ਕਮਿਸ਼ਨ ਬਿਠਾਇਆ ਜਾਵੇ, ਉਹਦੀ ਫੈਕਟ ਫਾਈਂਡਿੰਗ ਕੀਤੀ ਜਾਵੇ। ਉਹਦੇ 'ਤੇ ਤਾਂ ਸਰਕਾਰ ਦਾ ਹਾਲੇ ਕੋਈ ਉਹ ਪਹਿਲ ਨਹੀਂ ਹੋਈ, ਠੀਕ ਹੈ ਨਾ। ਹੁਣ ਇਹ ਕਹਿ ਦੇਣਾ ਕਿ ਜੀ ਸੱਜਣ ਕੁਮਾਰ ਨੂੰ ਜੀ ਅਸੀਂ ਖੁਲਾਤਾ ਅਤੇ ਉਹਨਾਂ ਨੂੰ ਵੀ ਇੱਕ, ਠੀਕ ਹੈ, ਸ਼ਲਾਘਾਯੋਗ ਚੀਜ਼ ਹੈ, ਬਟ ਜਿਹੜੀਆਂ ਦੇਖੋ ਜਿਹੜੀਆਂ ਕੁਛ ਚੀਜ਼ਾਂ ਹੋ ਜਾਂਦੀਆਂ ਨੇ ਉਹ ਤਾਂ ਚਲੋ ਆਪਾਂ ਲੈ ਲੈਂਦੇ ਹਾਂ, ਬਟ ਜਿਹੜੀ ਇਹ ਨਹੀਂ ਕਿ ਫਿਰ ਜਿਹੜੀ ਦੂਜੀ ਚੀਜ਼ਾਂ ਜਿਹੜੀ ਰਹਿ ਗਈਆਂ ਨੇ ਉਹਨਾਂ ਨੂੰ ਤੁਸੀਂ ਨਜ਼ਰਅੰਦਾਜ਼ ਕਰ ਦਿਓ। ਸੋ ਸਾਡੀ ਇਹ ਜਿਹੜੀ ਮੰਗ ਹੈਗੀ, ਪੰਜਾਬ ਦੇ ਪਾਣੀਆਂ ਦੀ ਮੰਗ ਜਿਹੜੀ ਹੈਗੀ, ਆਪਣੇ ਜਿਹੜੀ ਹੈਗੀ ਆਪਣੇ ਦਰਬਾਰ ਸਾਹਿਬ ਦੇ ਹਮਲੇ ਉੱਤੇ ਜਿਹੜੀ ਮੰਗ ਹੈਗੀ, ਇਹਨਾਂ ਦੇ ਉੱਤੇ ਵੀ ਸਰਕਾਰ ਨੂੰ ਪੁਰਜ਼ੋਰ ਕੰਮ ਕਰਨਾ ਚਾਹੀਦਾ। ਅਮਰਿੰਦਰ ਸਿੰਘ, ਇਸ ਸੂਚੀ ਨੂੰ ਛੋਟਾ ਕਰਨ ਨਾਲ ਸਿੱਖਾਂ ਲਈ ਕੀ ਬਦਲ ਜਾਵੇਗਾ? ਦੇਖੋ ਕੇਪੀ ਜੀ, ਸਭ ਤੋਂ ਪਹਿਲਾਂ ਤਾਂ ਇਹ ਬੜੀ ਰਾਹਤ ਦੀ ਗੱਲ ਹੈ ਕਿ ਚਲੋ ਸਾਰਿਆਂ ਨੂੰ ਨਾ ਸਹੀ, ਕੁਝ ਲੋਕਾਂ ਨੂੰ ਉਹਨਾਂ ਨੇ ਰਾਹਤ ਦਿੱਤੀ ਹੈ। ਕੇਂਦਰ ਸਰਕਾਰ ਦਾ ਵੈਲਕਮ ਕਰਨਾ ਬਣਦਾ, ਕੇਂਦਰ ਸਰਕਾਰ ਦਾ ਵੈਲਕਮ ਕਰਨਾ ਬਣਦਾ ਹੈ, ਪਰ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜਿਹੜੇ ਹਿੰਦੁਸਤਾਨ ਦੇ ਵਿੱਚ ਸਿੱਖ ਬੈਠੇ ਆ ਜਿਨ੍ਹਾਂ ਦੇ ਪਾਸਪੋਰਟ ਨਹੀਂ ਇਸ਼ੂ ਕੀਤੇ ਜਾ ਰਹੇ, ਉਹਨਾਂ ਨੂੰ ਵੀ ਉਹ ਰਾਹਤ ਦੇਣ ਕਿ ਉਹ ਵੀ ਆਪਣੇ ਰਿਸ਼ਤੇਦਾਰਾਂ ਨੂੰ ਬਾਹਰ ਜਾ ਕੇ ਮਿਲ ਸਕਣ। ਮਤਲਬ ਇਹ ਅਧੂਰਾ ਕੰਮ ਉਹਨਾਂ ਨੇ ਕੀਤਾ ਕਿ ਵੀ ਬਾਹਰ ਵਾਲਿਆਂ ਨੂੰ ਤਾਂ ਕਹਿ ਰਿਹਾ ਕਿ ਆ ਜਾਓ, ਅਤੇ ਜਿਹੜੇ ਉਹਨਾਂ ਨੇ ਇੱਥੇ ਜਿਹੜੇ ਰੋਕੇ ਹੋਏ ਆ, ਡੱਕੇ ਹੋਏ ਆ, ਇੱਥੇ ਕਿੰਨੇ ਕੁ? ਇੱਥੇ ਬਹੁਤ ਹੈ, ਬੇਇੰਤਹਾ ਰੋਕ ਹੈ ਜਿਨ੍ਹਾਂ ਦੇ ਕੋਲ ਪਾਸਪੋਰਟ ਨਹੀਂ ਹੈ, ਅਤੇ ਉਹਨਾਂ ਨੂੰ ਉਹ ਪਾਸਪੋਰਟ ਇਸ਼ੂ ਨਹੀਂ। ਵਜ੍ਹਾ ਕੀ ਹੈ ਉਹਨਾਂ 'ਤੇ ਡਾਊਟ ਹੈ ਕੋਈ? ਬਸ ਇਹੀ ਐਡਵਰਸ ਲਿਸਟ, ਬਲੈਕ ਲਿਸਟ। ਅੱਛਾ, ਠੀਕ ਹੈ, ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਕਨਫਿਊਜ਼ਨ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਅਤੇ ਇਸ ਸਭ ਦੇ ਨਾਲ ਸਵਾਲ ਇਹ ਵੀ ਕੀਤਾ ਜਾ ਰਿਹਾ ਹੈਗਾ ਕਿ ਸਿੱਖਾਂ ਲਈ ਕੀ ਬਦਲ ਜਾਵੇਗਾ? ਭਾਰਤ ਵਿੱਚ ਅਤੇ ਬਾਹਰ ਜਿਹੜੀ ਸਿੱਖ ਕੌਮ ਵਾਰ ਵਾਰ ਮੰਗ ਕਰਦੀ ਹੈਗੀ ਹੈ ਕਿ ਸਾਨੂੰ ਇਹ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈਗਾ, ਉਸ ਇਨਸਾਫ ਦੇ ਲਈ ਕੀ ਇਹ ਵਾਧੇ ਕਦਮ ਹੈ ਜਿਹੜੇ ਕੁਝ ਕੰਮ ਕਰ ਸਕਦੇ ਹੈ, ਕੁਛ ਇਲਾਕਾ ਚੋਕ ਹੈ ਜਾਂ ਨਹੀਂ? ਬਹੁਤ ਸਾਰੇ ਸਵਾਲ ਹੈਗੇ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਪੁੱਛਣੇ ਜ਼ਰੂਰ ਹੈ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕੇਂਦਰ ਸਰਕਾਰ ਵੱਲੋਂ ਛੋਟੀਆਂ ਕੀਤੀਆਂ ਸੂਚੀਆਂ, ਕਿਸ ਨੂੰ ਸਿਆਸੀ ਰਾਹਤ ਦੇਣ ਕੀ ਆ? ਇਹ ਸਭ ਤੇ ਆਗੂ ਕੀ ਕਹਿ ਰਹੇ ਹੈਗੇ, ਚਾਹੇ ਉਹ ਸਿਆਸੀ ਆਗੂ ਹੋਣ ਜਾਂ ਧਾਰਮਿਕ ਆਗੂ ਹੋਣ, ਪਹਿਲਾਂ ਸੁਣ ਲਈਏ। ਲੋਕਾਂ ਨੂੰ ਅੱਜ ਤੱਕ ਸਿੱਖਾਂ ਨੂੰ ਅੱਤਵਾਦੀ ਦੱਸਿਆ ਜਾਂਦਾ ਸੀ, ਵੱਖਵਾਦੀ ਦੱਸਿਆ ਜਾਂਦਾ ਸੀ, ਔਰ ਦੇਸ਼ 'ਚ ਵੜਨ ਤੋਂ ਰੋਕਿਆ ਜਾਂਦਾ ਸੀਗਾ। ਸਰਕਾਰ ਨੇ ਖੁੱਲ੍ਹੇਆਮ ਇਸ ਗੱਲ ਨੂੰ ਅਨਾਊਂਸ ਕੀਤਾ ਹੈ ਵੀ ਇਹ ਜਿਹੜੇ ਨੇ ਇਹ ਅੱਛੇ ਸਿਟੀਜ਼ਨ ਨੇ, ਇਹਨਾਂ ਦੇ ਕਿਰਦਾਰ, ਇਹਨਾਂ ਦਾ ਇਹ ਸੋਚ ਦੇਸ਼ ਦੇ ਖਿਲਾਫ ਅੱਤਵਾਦ ਔਰ ਵੱਖਵਾਦ ਦੀ ਨਹੀਂ, ਬਲਕਿ ਕੇਵਲ ਔਰ ਕੇਵਲ ਇਨਸਾਫ ਸਿੱਖਾਂ ਨੂੰ ਮਿਲੇ ਉਸ ਦੀ ਲੜਾਈ ਲੜ ਰਹੇ ਸੀ। ਅੱਜ ਉਹਨਾਂ ਨੂੰ ਜਦੋਂ ਬਲੈਕ ਲਿਸਟ ਤੋਂ ਬਾਹਰ ਕੀਤਾ ਗਿਆ ਹੈ, ਮੈਂ ਜਿੱਥੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਨੂੰ ਵਧਾਈ ਦਿੰਦਾ ਹੈ, ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਹੈ ਕਿ ਤੁਹਾਡੀ ਜਿੱਤ ਜਿਹੜੀ ਸਿੱਖ ਕੌਮ ਨਾਲ ਤੁਸੀਂ ਖੜ ਕੇ ਸਾਡੀ ਲੜਾਈ ਲੜੀ ਸੀ ਔਰ ਸਾਡੇ ਵਾਸਤੇ ਤੁਸੀਂ ਬਹੁਤ ਲੰਬੀ ਜੱਦੋਜਹਿਦ ਕੀਤੀ।
और उन्होंने प्यार ब्लैकलिस्ट खत्म नहीं हो सकती। मेरी बेनती है कि जिहड़ी ब्लैकलिस्ट 312 बंदियां दी खत्म हो रही है, इन्हां दी लिस्ट जितनिया भी हिंदुस्तान दी एंबेसीज बाहर मुल्कां दे विच हैगी उन्हां सारिआं दी लिस्ट जानी चाहीदी है ता कि 550 प्रकाश उत्सव के मौके से अगर कोई हिंदुस्तान आना चाहता है तो उसनूं वीजा आराम नाल दे देवे। विदेशों में बैठे 300 से ज्यादा जो सिख परिवार हैं जिनके बच्चे बड़े हो चुके हैं उनको काली सूची में डालकर उनको देश से बाहर रखा गया था, आज उस काली सूची को रिव्यू किया गया, उनको 300 से ज्यादा सिख लड़कों को उनसे निकाला गया है। ये बहुत राहत बड़ा कदम है। पिछले लगभग 40 साल से जो लोग विदेशों में बैठकर इसलिए बैठे थे कि सरकार ने उन्हें काली सूची में डाला था और वो देश के खिलाफ एक वातावरण बन रहा था जिसको आज डिफ्यूज करके भारत की सरकार ने बहुत बड़ा कदम उठाया। मैं इसका स्वागत करता हूं और हमेशा ही 35-36 साल तो चल रहा है मामला कि ये काली सूची जावे और सरकार आ गई हैं काली सूची कभी हटी नहीं। और जेडे लोग मैं तो क्या साढ़े एक जेडे लोग बाहर ने वो साढ़े हुण गुडविल एम्बेसडर्स ने जेडे सूची तो बाहर आ गए वो साढ़े साढ़े हिंदुस्तान के गुडविल एम्बेसडर। असीं भारत सरकार के इस फैसले का स्वागत करते हैं और आस करते हैं कि जिहड़े सिखां दे नाम काली सूची विच शामिल रह गए ने वो नाम भी जल्दी तो जल्दी काली सूची विचों हटा दिते जाण तां कि वह भी अपनी इस मातभूमि ते आ के अपनी इस धरती ते आ के अपने परिवारां नूं अपने रिश्तेदारां नूं जिन्हां नूं दहाकियां तों वह मिल नहीं सके आ के मिल सकण और अपने पावन पवित्र गुरधामां दे दर्शन दीदारे कर सकण। पैनल साडा मौजूद हैगा बैंस साहब, सवाल बड़ा महत्वपूर्ण हैगा कि एक कीड़ी सूची है जिस दे उत्ते ये सारा वेलकम किया जा रहा है क्या वो जो तुम दर्शकों को थोड़ा जा समझा सको क्योंकि तकनीकी तौर पर समझना जरूरी है। एडवर्स लिस्ट की होंगी ब्लैक लिस्ट की? देखो पहली गल तो यह है जो आप काली सूची की गल करते हैं सब तो पहला तो मैं ध्यान इस गल से लैके जाना चाहूँगा कि सिखा की ही काली सूची क्यों है, मराठिया की गुजरातिया की होर कौमों की क्यों नहीं है। सो ये काली सूची सिखा की बनी क्यों बनी उदो जो 1984 के ऑपरेशन ब्लू स्टार होया उस तो बाद जो रोस से सिखा के बाहर फॉरन के भी इंडिया के भी बहुत सारे सिखा ने प्रोटेस्ट किया उत्थे जिन्हें खालिस्तान का कोई नारा लगाता या जिन्हें कोई सरकार के विरुद्ध बोलिया वो सारिया एजेंसिया ने उन्होंने नाम उस वक्त भेजे। बहुत लंबी 800-900 बंदे की सूची सी हौली हौली सरकार ने इनू घटाया वो बहुत वारी तो पोलीटिकली जोड़े आ वह बंदे भी इन्होंने बैन किए हुए थे जोड़े पोलीटिकली सूट नहीं करते। सो एक सिर्फ मैं समझदा कि इमेज बिल्डिंग एक्सरसाइज हैगी जोड़े बंद हैं 35-36 साल पहला ये सूची बहुत पुरानी है 40-35 साल पुरानी सूची है वह बंद या तो इस वक्त बहुत ही मन लगता उन्होंने रहे नहीं हो बहुत ज़्यादा ओल्ड एज में हो बंदे जोड़े अपने आप को इन्ना ज़्यादा ओपनली उस मूवमेंट के नाल जुड़ चुके इंडिया नहीं आना चाहेंगे। सो उस तरीके कुछ डायरैक्टली कोई सिख कौम फायदा होना वो नहीं है पोलीटिकली फायदा जो जरूर बीजेपी परसैप्शन क्रिएट करने की कोशिश की गई है। बाकी जी तुम एडवर्स सूची की गल करते हैं ब्लैक लिस्ट और एडवर्स सूची मैं तो सिर्फ यही जो फेर बदल शब्दों का ही लगता है एडवर्स सूची वो है जो पोलीटिकली जो पार्टी रूलिंग पार्टी कोई भी हो उन्होंने सूट नहीं करते सस्पेक्ट है इतने आगे पार्टी विरुद्ध कुछ कार्रवाई कर सकते हैं वो एडवर्स जिन्होंने बारे क्लीयर है कि किसी मूवमेंट न जुड़े हुए वो साड़ी ब्लैकलिस्ट में है यही फर्क टैक्निकली मैं लगता है। और यदा कोई सिख कौम को इस तरह का फायदा सिखा नहीं होना बीजेपी को जरूर इस गल का जरूर बेनीफिट पोलीटिकली मिलेगा और ताकि एक इमेज बिल्डिंग दे विच इंटरनेशनली भी तुम देखो जिस तरीके एंटी माइनोरिटी कम्यूनिटी इमेज बनया है बीजेपी का वो भी एक उस इमेज न काउंटर करने वास्ते भी एक स्टैप लिया गया। पुलर साहब जिहड़ा बैंस साहब ने एक पॉइंट चुकया है इस पॉइंट से आप जो डिबेट की जाए तो बहुत वड्डी डिबेट हो जूगी कि घट गिनतियां दे नेड़े आउण दे लई सिख है जिहड़े वो एकमात्र इहो जी कौम हैगी घट गिनती जिन्हां नाल बीजेपी आपदे आप नूं खड़ा हुंदा दिखाई देना चाहुंदी है। पुलर साहब देखो यहोजा कोई गल नहीं है कि कली सिख कौम ही है लेकिन अज अगर शलांघा जिक जो जो कदम चुकया है सरकार ने और बहुत समय तो यह मंग सी सारे की कली बीजेपी नहीं इनवॉल्व हैगी सिखा की पूरी मंग सी बारहों सिख भी जोड़े थे वह भी बार बार मंग करते थे भी साढ़े जोड़े इतों के वीजे खोले जा इंडिया आ सकी जे पासपोर्ट जोड़े ने बनाए जा उतों के क्योंकि उन्होंने पासपोर्ट कई नहीं बन रहे उतों जोड़े इंडिया के थे जो उतों के सिटीजन हो गए उन्होंने वीजा नहीं मिलता इतों का आता बहुत सारे लोगों जी मंग सी जी अज पूरी की गई है जी कांग्रेस टाइम के उत्ते लोगों सूचियां बनाई गई जो भी किया गया असी इतने कोई क्रैडिट वॉर नहीं हैगी कि अं क्रैडिट लै रहे हैं लेकिन हाँ
ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ ਸੀ। ਔਰ ਮੈਂ ਤਾਂ ਪਿਛਲੇ ਇਹ ਵੀ ਗੱਲ ਤੁਹਾਨੂੰ ਦੱਸੀ ਸੀ ਵੀ ਜਿਹੜੇ ਨੌਜਵਾਨ ਸਿੱਖ ਨੌਜਵਾਨ ਅੱਜ ਜੇਲ੍ਹਾਂ ਦੇ ਵਿੱਚ ਵੀ ਨੇ, ਬਹੁਤ ਜਲਦੀ ਸਰਕਾਰ ਉਹਨਾਂ 'ਤੇ ਵੀ ਫੈਸਲਾ ਲਏਗੀ ਵੀ ਉਹਨਾਂ ਦੇ ਜਿਹੜੇ ਸਜ਼ਾ ਦੀ ਬੰਦੀ ਸਿੰਘਾਂ ਦੀ ਗੱਲ ਕਰਦੇ ਤੁਸੀਂ, ਜਿਹੜੀ ਸਜ਼ਾ ਪੂਰੀ ਕਰ ਚੁੱਕੇ, ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ, ਜਿਹਨਾਂ ਦੀ ਸਜ਼ਾ ਪੂਰੀ ਹੋ ਗਈ ਹੈ ਔਰ ਸਿਰਫ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ ਹੈਗਾ, ਉਹਨਾਂ ਨੂੰ ਵੀ ਬੜੀ ਛੇਤੀ ਜਿਹੜਾ ਹੈਗਾ ਸਰਕਾਰ ਉਹ 'ਤੇ ਵੀ ਵਿਚਾਰ ਕਰ ਰਹੀ ਹੈ। ਬਿਲਕੁਲ ਜ਼ਿੰਮੇਵਾਰੀ ਨਾਲ ਗੱਲ ਕਹਿ ਰਹੀ ਹੈ, ਪਹਿਲਾਂ ਵੀ ਬਹੁਤ ਬਿਆਨ ਆ ਚੁੱਕੇ ਸੀ। ਤੁਹਾਨੂੰ ਮੈਂ ਪਿੱਛੇ ਜਿਹੇ ਦੀ ਇੱਕ ਐਗਜ਼ਾਮਪਲ ਦੇ ਦਿੰਦਾ, ਜਿਸ ਤਰ੍ਹਾਂ ਰਜੋਆਣਾ ਨੇ ਇੱਕ ਕੇਸ ਸਜ਼ਾ ਜ਼ਾਬਤਾ ਨੇ, ਉਹਨਾਂ ਨੇ ਵੀ ਇਸ ਗੱਲ ਦੇ ਵਿੱਚ ਸਰਕਾਰ ਦੀ ਸ਼ਲਾਘਾ ਕੀਤੀ ਸੀ ਵੀ ਸਰਕਾਰ ਜਿਹੜੇ ਇਹੋ ਜਿਹੇ ਸਟੈਪ ਚੱਕ ਰਹੀ ਹੈਗੀ ਹੈ, ਔਰ ਸਪੈਸ਼ਲੀ ਮੋਦੀ ਸਾਹਿਬ ਦੀ ਉਹਨਾਂ ਨੇ ਸ਼ਲਾਘਾ ਕੀਤੀ ਸੀਗੀ। ਕਿਤੇ ਨਾ ਕਿਤੇ ਨੌਜਵਾਨਾਂ ਦਾ ਵੀ ਜਿਹੜਾ ਹੈਗਾ ਆਪਣਾ ਵਤੀਰਾ ਚੇਂਜ ਹੋਇਆ, ਕਿਉਂਕਿ ਉਹਨਾਂ ਨੂੰ ਨਜ਼ਰ ਆਉਂਦਾ ਵੀ ਹੁਣ ਉਹ ਜ਼ਾਲਮ ਸਰਕਾਰ ਨਹੀਂ ਹੈਗੀ, ਉਹ ਜ਼ਾਲਮ ਪਰਿਵਾਰ ਨਹੀਂ ਹੈਗਾ ਜਿਹੜਾ ਪਹਿਲਾਂ ਸੀਗਾ, ਹੁਣ ਜਿਹੜੀ ਸਰਕਾਰ ਹੈ ਲੋਕਾਂ ਦੀ ਸਰਕਾਰ ਹੈ। ਗੁਰਪ੍ਰੀਤ ਸਿੰਘ ਜੀ, ਜਿਹੜਾ ਗੱਲ ਜਿਹੜਾ ਪੁਆਇੰਟ ਇਹ ਚੱਕ ਰਿਹਾ ਹੈ ਕਿ ਹੁਣ ਲੋਕਾਂ ਦੀ ਸਰਕਾਰ ਹੈਗੀ ਹੈ, ਇੱਕ ਜਿਹੜਾ ਸਿਨੈਰੀਓ ਬਦਲੂਗਾ, ਸੁਨੇਹਾ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਸਿੱਖ ਭਾਈਚਾਰੇ ਨੂੰ ਕੁਛ ਤਾਂ ਇਹਦੇ 'ਤੇ ਰਾਹਤ ਮਹਿਸੂਸ ਹੋਈ ਹੋਊਗੀ ਕਿ ਨਹੀਂ, ਜਾਂ ਸਿਰਫ ਜਿਵੇਂ ਬੈਂਸ ਸਾਹਿਬ ਕਹਿ ਰਿਹਾ ਕਿ ਇੱਕ ਇਮੇਜ ਬਿਲਡਿੰਗ ਐਕਸਾਈਜ਼ ਹੈ? ਮੈਂ ਵੀ ਸਮਝਦਾ ਕਿ ਹਾਲੀ ਤੇ ਦੇਰ ਇਜ਼ ਹਾਲੀ ਤੇ ਇੱਕ ਕਦਮ ਹੀ ਪੱਟਿਆ ਇਹਨਾਂ ਨੇ, ਠੀਕ ਹੈ ਨਾ ਜੀ, ਸ਼ਲਾਘਾਯੋਗ ਅਸੀਂ ਵੀ ਸਾਰੇ ਮੰਨਦੇ ਹਾਂ, ਬਟ ਇਟਸ ਅ ਵੈਰੀ ਸਮਾਲ ਸਟੈਪ। ਇਹਦਾ ਜਿਹੜਾ ਅਗਲੇ ਹੋਰ ਬਥੇਰੇ ਜਿਹੜੀਆਂ ਚੀਜ਼ਾਂ ਨੇ ਜਿਹੜੀ ਐਟਲੀਸਟ ਸਿੱਖ ਭਾਈਚਾਰੇ ਨੂੰ ਨਾਲ ਸੰਬੰਧਿਤ ਰੱਖਦੀਆਂ ਨੇ, ਜਿਹੜਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ, ਮੈਂ ਬਾਰ ਨਹੀਂ ਦੁਹਰਾਉਣਾ ਚਾਹੁੰਦਾ, ਹਾਲੀ ਬਥੇਰੇ ਇਹੋ ਜਿਹੇ ਮਸਲੇ ਨੇ ਜਿਹੜੇ ਕਿ ਅਸੀਂ ਸਮਝਦੇ ਹਾਂ ਕਿ ਵੀ ਸਰਕਾਰ ਨੂੰ ਇਹਦੇ ਦੇ ਉੱਤੇ ਗੌਰ ਕਰਨਾ ਚਾਹੀਦਾ ਅਤੇ ਇਹਨਾਂ ਨੂੰ ਹੱਲ ਕਰਨਾ ਚਾਹੀਦਾ। ਸੋ ਜਦ ਤਾਈਂ ਉਹ ਨਹੀਂ ਹੋਏਗਾ, ਇਹ ਠੀਕ ਹੈ ਵਨ ਸਟੈਪ, ਜਿੱਦਾਂ ਇਹ ਗੱਲ ਕਹਿ ਰਹੇ ਨੇ ਕਿ ਵੀ ਹਾਂ ਇਟ ਇਜ਼ ਅ ਇਮੇਜ ਬਿਲਡਿੰਗ ਐਕਸਰਸਾਈਜ਼, ਨੋ ਡਾਊਟ, ਐਂਡ ਇਹ ਵੀ ਗੱਲ ਸਪਸ਼ਟ ਹੈ ਕਿ ਜਿਹੜੀ ਘੱਟ ਗਿਣਤੀਆਂ ਨੇ ਇੱਥੇ ਭਾਰਤ ਦੇ ਵਿੱਚ, ਉਹਦੇ ਵਿੱਚ ਹਾਲੀ ਤੱਕ ਇਹਨਾਂ ਦੀ ਸਭ ਤੋਂ ਨੇੜਤਾ ਜਿਹੜੀ ਹੈਗੀ ਸਿੱਖਾਂ ਨਾਲ, ਇਹ ਆਪਣੇ ਆਪ ਨੂੰ ਸ਼ੋਅ ਵੀ ਕਰਨਾ ਚਾਹੁੰਦੇ ਨੇ, ਕਿਉਂਕਿ ਅਦਰਵਾਈਜ਼ ਜਿਹੜਾ ਇੰਪ੍ਰੈਸ਼ਨ ਬਾਹਰ ਗਿਆ ਹੋਇਆ ਕਿ ਇਟ ਇਜ਼ ਅ ਮੈਜੋਰਿਟੇਰੀਅਨ ਰੂਲਿੰਗ ਟੂਡੇ ਇਨ ਇੰਡੀਆ, ਜਿਹੜਾ ਹੈ ਨਾ ਗੁਰਮੀਤ ਸਿੰਘ, ਗੁਰਮੀਤ ਸਿੰਘ ਵੱਡੇ ਪ੍ਰੋਸਪੈਕਟਿਵ ਦੇ ਤਹਿਤ ਇਹਨੂੰ ਦੇਖਣਾ ਚਾਹੀਦਾ, ਗਲੋਬਲੀ ਆਫ ਦੀ ਇਮੇਜ ਬਿਲਡਿੰਗ ਇਹ ਐਕਸਾਈ ਕਰ ਰਹੇ। ਬਿਲਕੁਲ, ਦੇਖੋ ਇਹਦੇ ਵਿੱਚ ਇਹ ਕਹਿ ਸਕਣਗੇ ਕਿ ਵੀ ਦੇਖੋ ਅਸੀਂ ਜੀ ਇਹ ਮਾਈਨੋਰਿਟੀ ਦੇ ਨਾਲ ਜੀ ਆ ਸੀ, ਇਹਨਾਂ ਨੂੰ ਜਿਹੜੀ ਇਹਨਾਂ ਦੀ ਕੋਈ ਇੱਕ ਮੰਗ ਸੀਗੀ ਅਸੀਂ ਉਹਨੂੰ ਪੂਰਾ ਕਰਨ ਦੇ ਵਿੱਚ। ਅਮਰਿੰਦਰ ਸਿੰਘ, ਤੁਸੀਂ ਵੀ ਮੰਨਦੇ ਹੋ ਕਿ ਇਹ ਸੁਨੇਹਾ ਜਿਹੜਾ ਵਰਲਡ ਲੈਵਲ ਤੇ ਜਾਊਗਾ? ਦੇਖੋ ਕੇ ਵੀ ਜੀ, ਹਾਲਾਂਕਿ ਸਾਨੂੰ ਇਹ ਨਹੀਂ ਪਤਾ ਇਹਦੇ ਵਿੱਚ ਯੂਕੇ ਦੇ ਕਿੰਨੇ ਲੋਕ ਹੈਗੇ ਆ ਜਾਂ ਸੁਨੇਹਾ ਦੇ ਕਿੰਨੇ ਹੈਗੇ, ਕੈਨੇਡਾ ਦੇ ਕਿੰਨੇ ਹੈਗੇ ਆ, ਜਿਨ੍ਹਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਬੜੇ ਸਮਝਦਾਰ ਲੋਕ ਆ, ਮੈਂ ਇਹ ਸਮਝਦਾ। ਠੀਕ ਹੈ, ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਇੱਕ ਮੂਵਮੈਂਟ ਜਿਵੇਂ ਭੁੱਲਰ ਸਾਹਿਬ ਨੇ ਕਿਹਾ ਕਿ 2020 ਨੂੰ ਡਿਫਿਊਜ਼ ਕਰਨ ਲਈ, ਅਤੇ ਉਹ ਆਪਣਾ ਬੀਜੇਪੀ ਦੇ ਜਿਹੜੇ ਬੁਲਾਰੇ, ਤੁਸੀਂ ਕਲਿੱਪ ਦਿਖਾਇਆ, ਉਹਨਾਂ ਨੇ ਵੀ ਕਿਹਾ ਵੀ ਇੱਕ ਅਸੀਂ ਇੱਕ ਇਮੇਜ ਬਿਲਡਿੰਗ ਲਈ ਅਤੇ ਇੱਕ ਐਸੀ ਸਿਚੁਏਸ਼ਨ ਨੂੰ ਡਿਫਿਊਜ਼ ਕਰਨ ਲਈ ਇਹ ਸਟੈਪ ਚੱਕਿਆ, ਤੋ ਮੈਂ ਸਮਝਦਾ ਕਿ ਬਈ ਇਹ ਉਸੇ ਲਈ ਚੱਕਿਆ। ਹਕੀਕਤ ਦੇ ਵਿੱਚ ਜੇ ਰਿਲੀਫ ਦੇਣੀ ਹੋਵੇ ਤਾਂ ਜਿਹੜੇ ਇੰਡੀਆ ਦੇ ਵੀ ਸਿੱਖ ਬੈਠੇ ਆ ਉਹਨਾਂ ਦੇ ਉੱਪਰ ਜੋ ਬੰਦਿਸ਼ਾਂ ਲਾਈਆਂ ਗਈਆਂ, ਉਹਨਾਂ ਦੇ ਪਾਸਪੋਰਟ ਸੀਜ਼ ਕੀਤੇ ਹੋਏ ਆ, ਉਹ ਪੂਰਾ ਵੀ ਉਹ ਵੀ ਖੋਲ੍ਹ ਦੇਣ, ਲੇਕਿਨ ਉਹ ਨਹੀਂ ਖੋਲ੍ਹੇ ਗਏ। ਇੱਕ ਮਤਲਬ ਵੈਸੇ ਇੱਕ ਇੰਪਰੈਸ਼ਨ ਕ੍ਰੀਏਟ ਕੀਤਾ ਗਿਆ ਕਿ ਵੀ ਅਸੀਂ ਜਿਹੜੇ ਆ ਪ੍ਰੋ ਮਨੋਰਟੀ ਆ, ਅਸੀਂ ਮਨੋਰਟੀ ਨੂੰ ਬਰਾਬਰ ਸਮਝਦੇ ਹਾਂ, ਐਸਾ ਗੱਲ ਹਕੀਕਤ ਹੈ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਆ ਰਿਹਾ ਵਾ ਭੁੱਲਰ ਸਾਹਿਬ ਵਾਪਸ ਆ ਰਹੇ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਜਿਹੜੀ ਇਮੇਜ ਬਿਲਡਿੰਗ ਐਕਸਰਸਾਈਜ਼ ਦੀ ਗੱਲ ਆ ਰਹੀ ਹੈਗੀ, ਇਮੇਜ ਬਿਲਡਿੰਗ ਐਕਸਰਸਾਈਜ਼ ਦੇ ਵਿੱਚ ਕੁਝ ਨਾ ਕੁਝ ਤਾਂ ਫਾਇਦਾ ਹੋਵੇਗਾ, ਕੁਝ ਨਾ ਕੁਝ ਤਾਂ ਰਾਹਤ ਮਿਲੇਗੀ, ਇਹ ਸਵਾਲ ਹੈ ਜਿਹੜਾ ਆਪਣੇ ਆਪ ਵਿੱਚ ਬਹੁਤ ਵੱਡਾ ਹੈਗਾ। ਪਰ ਇਸ 'ਤੇ ਸਿਆਸਤ ਹੈ ਜਿਹੜੀ, ਉਹ ਕਿਸ ਨਜ਼ਰੀਏ ਨਾਲ ਇਸ ਪੂਰੇ ਮਸਲੇ ਨੂੰ ਦੇਖਦੀ ਪਈ ਹੈਗੀ ਹੈ, ਉਹ ਸਿਆਸਤ ਨੂੰ ਸਮਝਣਾ ਜ਼ਰੂਰੀ ਹੈਗਾ, ਸਿਆਸਤ ਦੇ ਪਰਤੇ ਪਿੱਛੇ ਕੀ ਹੈਗਾ ਉਸ ਨੂੰ ਸਮਝਣਾ ਜ਼ਰੂਰੀ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਕੁਝ ਹੋਰ ਸਵਾਲ ਹੋਣਗੇ ਜ਼ਰੂਰ। ਸਵਾਲ, ਵੱਡਾ ਸਵਾਲ ਅਸੀਂ ਪੁੱਛ ਰਹੇ ਹਾਂ, ਕੇਂਦਰ ਸਰਕਾਰ ਵੱਲੋਂ ਛੋਟੀਆਂ ਕੀਤੀਆਂ ਸੂਚੀਆਂ, ਕਿਸ ਨੂੰ ਸਿਆਸੀ ਰਾਹਤ ਦੇਣ ਕਿਆ? ਵਿਦੇਸ਼ਾਂ 'ਚ ਜਿਹੜੇ ਭਾਰਤੀ ਸਫਾਰਤਖਾਨੇ ਹੈਗੇ ਆ ਉਹਨਾਂ ਵਿੱਚ ਇਹ ਸੂਚੀਆਂ ਤਿਆਰ ਕੀਤੀਆਂ ਜਾਂਦੀਆਂ ਹੈਗਾ, ਅਤੇ ਉਹਨਾਂ ਸੂਚੀਆਂ ਨੂੰ ਹੀ ਛੋਟਾ ਕੀਤਾ ਜਾ ਰਿਹਾ ਹੈਗਾ ਜਿਨ੍ਹਾਂ ਨੂੰ ਇਹ ਸ਼ੱਕੀ ਮੰਨਿਆ ਜਾਂਦਾ ਹੈਗਾ ਸੀਗਾ, ਜਿਹੜੇ ਕਿਸੇ ਹੋਰ ਗਤੀਵਿਧੀਆਂ ਵਿੱਚ ਸ਼ਾਮਿਲ ਸੀ, ਜਿਨ੍ਹਾਂ ਨੂੰ ਸਰਕਾਰ ਮੰਨਦੀ ਹੈ ਜਾਂ ਵਿਦੇਸ਼ੀ ਸਫਾਰਤਖਾਨੇ ਦੇ ਵਿੱਚ ਜਿਹੜੀਆਂ ਸਾਡੀਆਂ ਇੰਟੈਲੀਜੈਂਸ ਏਜੰਸੀਆਂ ਬੈਠੀਆਂ ਹੈਗੀਆਂ ਉਹ ਸਮਝਦੀਆਂ ਹੈਗੀਆਂ ਉਦੋਂ ਇਹ ਸੂਚੀ ਤਿਆਰ ਹੁੰਦੀ ਹੈ। ਬੈਂਸ ਸਾਹਿਬ ਜੀ, ਜਿਹੜੀ ਵਾਰ ਵਾਰ ਇਹ ਗੱਲ ਆ ਰਹੀ ਹੈਗੀ ਹੈ, ਮੈਂ ਇਸ ਸਵਾਲ ਨੂੰ ਉਸ ਦੇ ਨਾਲ ਨਹੀਂ ਜੋੜਨਾ ਚਾਹੁੰਦਾ ਸੀਗਾ, ਪਰ ਜਦੋਂ ਇਹ ਸਵਾਲ ਉੱਠਦਾ ਪਿਆ ਹੈਗਾ, ਜਦੋਂ ਜੰਮੂ ਕਸ਼ਮੀਰ ਦੀ ਸਥਿਤੀ ਹੈ ਜਿਹੜੀ, ਉਸ ਸਥਿਤੀ ਦੇ ਨਾਲ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਕਸ਼ਮੀਰੀਆਂ ਦੇ ਹੱਕ ਦੇ ਵਿੱਚ ਪੰਜਾਬ, ਪੰਜਾਬੀਅਤ ਅਤੇ ਸਿੱਖ ਕੌਮ ਖੜ੍ਹਦੀ ਪਈ ਹੈਗੀ ਹੈ, ਉਦੋਂ ਇਸ 'ਤੇ ਫੈਸਲਾ ਆਉਣਾ ਕਿ ਉਸ ਨੂੰ ਜੰਮੂ ਕਸ਼ਮੀਰ ਦੀ ਤਾਜ਼ਾ ਸਥਿਤੀ ਨਾਲ ਜੋੜ ਕੇ ਦੇਖਣਾ ਚਾਹੀਦਾ ਜਾਂ ਨਹੀਂ ਚਾਹੀਦਾ? ਬੈਸਰ ਨਹੀਂ, ਮੈਂ ਇਹਨੂੰ ਜੰਮੂ ਕਸ਼ਮੀਰ ਦੀ ਸਥਿਤੀ ਨਾਲ ਨਹੀਂ ਸਮਝਦਾ ਕਿ ਕੋਈ ਸੰਬੰਧ ਹੈਗਾ ਇਹਦਾ। ਇਹਦੀ ਐਕਚੁਲੀ ਮੈਂ ਤੁਹਾਨੂੰ ਥੋੜ੍ਹੇ ਜਿਹੇ ਬੈਕਗ੍ਰਾਊਂਡ 'ਚ ਲੈ ਕੇ ਜਾਣਾ ਚਾਹੁੰਦਾ। ਪਿੱਛੇ ਜੇ ਬੀਜੇਪੀ ਸਰਕਾਰ ਬਣਨ ਤੋਂ ਬਾਅਦ, ਜੋ ਪਿਛਲੀ ਸਰਕਾਰ
पर कैनेडा गवर्नमेंट नूं पता लग गया और उन्होंने जसदेव सिंह राय नूं कैनेडा का वीज़ा नहीं दिता जिस करके मीटिंग मच्योर नहीं हो सकी। सो बीजेपी जिहड़ी है वह खालिस्तानिया तक पहुँच रही सीगी हूँ अज ताज़ा नहीं होया कि अज हो गया ये पिछले दो तीन साल की पिछले चार साल की पॉलिटिक्स जी चल रही है। डायरैक्ट रेफरेंडम 2020 के विरोध च लगता नहीं देखो एक मैं थोड़ा थोड़े होर पिछे लैके जाना चाहना है जी एक्चुअली थानू याद होगा जगजीत सिंह चौहान जे खालिस्तान जिन्हें जे जिन्होंने माँ बाप सब कुछ कहा जाता जिन्हें खालिस्तान का झंडा बनाया नेशन लहर खड़ी की वो जगजीत सिंह चौहान जदों के कांग्रेस पार्टी के टाइम या उस तो पहली सरकार चंद्रशेखर के टाइम होर जी सरकार आई हैं सारिया के देश के आने की आग्ञा नहीं दी गई सी और जगजीत सिंह चौहान जोड़ा है उन्होंने बीजेपी ने ही लिया के इतने वापस लैके आता सर इतने बकायदा रिहेबिलिटेट किया और इतने की पोलीटल एक्टिविटीज भी उन्हें हिस्सा लिया। बसन सिंह जफरवाल जोड़ा कि खालिस्तान का बाप से उस बंदे बीजेपी की सरकार के इतने लैके आंदा गया। सो इस तरीके जो तुम कहो कि बीजेपी सारे पिछले जी गेम प्लैन है वह है कुछ हो रहा नज़र आप कुछ होर आ रहा। सो मेरा कहने का मतलब यह है कि जी बीजेपी है वह हमेशा जी शुरू तो ही एक किसी ना किसी ढंग जी खालिस्तानिया की लहर वे जुड़ी रही है पोलीटिकली फायदा लैन वास्ते या उन्हों पोलीटिकली कंडेम भी करते तो वे पिछले ना कोई बैकग्राउंड सी। सो ए मैं जी इस होर कंटैक्ट में देखता जी हूँ जी खालिस्तानी लहर की तुम गल कर खालिस्तानी लहर में दबाना ज वधाउणा नहीं दबाना नहीं वधाउणा नहीं है ये मैं जिवें तुहानू दस्सिया कि जी बाहर जो भी एक्टिविटीज़ हुंदियां है वह बीजेपी इस वक्त फायदा इंडिया किवें लै सकती है ये पिछे सारा यही गेम हैगी है जो भी खालिस्तान की मूवमेंट है इंडिया पोलीटिकली किवें कैश किया जा सकता किवें उसका फायदा लिया सिखां दे नेड़े पहुंचा जा सकता एक रस्ता है। नहीं एक सवाल होर है बैंस साहब मैं अगे जावां खालिस्तान का मुद्दा वार वार छेड़ के कि पंजाबियों के पंजाब के कोई हवा खड़ा करने की कोशिश तो नहीं है। तुसीं देखो पिछले टाइम के बीजेपी लीडर भी और खास तौर पर कांग्रेस के लीडर कैप्टन अमरिंदर सिंह खास तौर पर एक बहुत हुआ खड़ा करते रहे हैं पिछली इलैक्शन भी जी असैम्बली हुई सी भी हुआ खड़ा किया गया खालिस्तान का। सो इस नैचुरली सारिया पोलीटिकल पार्टियां कोई इस करके नहीं कर रहे खालिस्तान हूँ कैनेडा के रेंदे अपने नॉर्मल सिटीजन ने सिर्फ अपने उत्थे क्योंकि आज़ादी है इस करके बोलते हैं इतने उस गल इंडिया के अगेंस्ट जो दस के एक उन्होंने विरोध किया जाता है और एक हवा खड़ा किया जाता है सिखा डराने वास्ते ठीक है अदरवाइज कोई का कोई मीनिंग नहीं है एक जस्ट पोलीटिकल फायदा लैन वास्ते ही सारी गेम है। ठीक है मैं एक मिनट कलेर साहब का कमेंट ला कलेर साहब ये पोलीटिकल फायदा लैन के लिए सारा कुछ किया जा रहा है अकाली दल में इस चीज़ की समझ इन्नी आ रही है कि अकाली दल में भी इसका फायदा होगा या नहीं। के पी जी जनरल तो पहला आप एक चीज़ देखिए कि अगर किसी का ना काली सूची च रख्या गया तो वो बंदे नू इहदे नाल कोई इफेक्ट हो रहा सी तां इहदा स्वागत है अगर 312 बंदे अज हटाए गए आपां इहनू इस प्रोटेक्शन नाल क्यों देख रहे हैं कि इहदा किसी नू राजनीतिक फायदा हो रहा है या कोई पोलीटिकल परसैप्शन है। सब तो पहला तो आपां इह देखिए कि किन्हां नू इहदा निजी फायदा होया जिहड़ा 312 बंदे जिहड़े अपने देश च नहीं आ सकते सी उहनां नू इहदा सीधा सीधा फायदा है पहला तो इहनू इस प्रोटेक्स्ट देखिए। दूजी गल जिहड़ी खालिस्तान की एक बहुत लंबी चौड़ी गल है या पोलीटिकल परसैप्शन की गल है मैं ये थोड़े माध्यम एक चीज़ ये तो भली भांति सारे जानते हैं मेरे वर्गा पंजाब का यूथ जानता है कि खालिस्तान की एक परसैप्शन की पॉलिटिक्स बाहर बैठे लोग चाहे गुरपतवंत सिंह पन्नू वर्गे कर रहे हैं ये उन्हां दियां दुकानदारियां चल रही ने खालिस्तान का जे तुसीं अज उरे साडे पंजाब च देखोगे खालिस्तानी मूवमेंट का कोई ऐसा वजूद नहीं है उरे जरूर सिक्खी की गल हुंदी है बट अगर तुसीं कहो कि उरे पंजाब दा सिख यूथ कोई अड स्टेट चाहुंदा ऐसी उरे कोई गल नहीं हैगी कोई अड स्टेट नहीं चाहुंदा सब हिंदुस्तान दा हिस्सा हिंदुस्तान च रहना चाहुंदे ने सिखिज़म ते यूथ नाल खड़ा है पर अगर अज बाहर दे कुछ बाहर बैठे लोग जिहड़े सिर्फ अपनी निजी स्वार्था करके कहिंदे ने कि 2020 करा लो या उह करा लो उहनां दे निजी स्वार्थ हो सकदा उहनां दी ग्राउंड लैवल रियालिटी कुछ नहीं हैगी। मैं नाले जिहड़ा रेफरेंडम है के पी जी उत्थे बह के थोड़ा उरे आ के करन गल जिहड़ी रेफरेंडम दी उरे दे यूथ नूं तां पुछो इत्थे गल करदे तां सिमरजीत सिंह मान साहब मैं फिर उत्थी आ गया कि कुछ बंदे पोलीटिकल दुकानदारियां चला रहे ने यूथ नूं उरे जॉब चाहीदी है यूथ नूं उरे काम चाहीदा फैक्टरी चाहीदी है उरे किसे नूं अड नेशन नहीं चाहीदा खालिस्तान कोई अड मुल्क उरे किसे पंजाब दे यूथ नूं तां बिल्कुल भी नहीं चाहीदा। सो इस चीज़ नूं आपां इस अकाली दल ने आपदी पॉलिटिक्स है खालिस्तान ते बदली है अकाली दल का खालिस्तान अकाली दल खालिस्तान की मूवमेंट दे ता हमेशा ही वो है अकाली दल कहता है कि सिखी की गल करता अकाली दल कोई उरे अड देश का अकाली दल कदे भी नहीं मंगता। चलो बोलो सर हाँ जी बोलो देखो इस तरह है
ਸਤਿੰਦਰ ਜੀ ਨੇ ਹੁਣੇ ਕਿਹਾ ਕਿ ਸ਼ਾਇਦ ਉੱਥੇ ਬੋਲਣ ਦੀ ਆਜ਼ਾਦੀ ਬਹੁਤ ਜ਼ਿਆਦਾ। ਮੈਂ ਜਿਹੜੀ ਗੱਲ ਅੱਗੇ ਕਰ ਰਹੇ ਸੀਗੇ ਕਿ ਜੀ ਅਪਰੋਚ ਕੀਤਾ ਗਿਆ ਉੱਥੇ, ਮੈਂ ਵੀ ਪਿਛਲੇ ਸਾਲ ਜਿਹੜਾ ਹੈਗਾ ਆਲਮੋਸਟ 3 ਮਹੀਨੇ ਲਾ ਕੇ ਆਇਆ, ਔਰ ਆਲਮੋਸਟ ਸਾਰੇ ਕੈਨੇਡਾ ਦੇ ਸ਼ਹਿਰ ਔਰ ਅਮੈਰੀਕਾ ਦੇ ਕਾਫੀ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਮਿਲਿਆ, ਲੋਕਾਂ ਨਾਲ ਇੱਕ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ। ਬੜੇ ਥੋੜ੍ਹੇ ਲੋਕ ਨੇ ਵਾਕਿਆ ਹੀ ਉਹ ਜਿਹੜਾ ਰੋਟੀਆਂ ਸਿੱਕਣ ਵਾਲਾ ਕੰਮ ਹੈ ਉਹ ਹੈ, ਜਿਨ੍ਹਾਂ ਨੇ ਉੱਥੇ ਗੁਰਦੁਆਰੇ ਨਿੱਜੀ ਗੁਰਦੁਆਰੇ ਬਣਾਏ ਹੋਏ ਨੇ, ਜਿੱਦਾਂ ਡਿਕਸੀ ਦਾ ਗੁਰਦੁਆਰਾ ਕਹਿ ਲੈਂਦੇ ਉਹ ਨਿੱਜੀ ਗੁਰਦੁਆਰੇ ਨੇ, ਜਿੱਥੇ ਬਹੁਤ ਚੜਾਵਾ ਚੜ੍ਹਦਾ ਔਰ ਉਹਨਾਂ ਦੁਕਾਨਦਾਰੀਆਂ ਚੱਲ ਰਹੀਆਂ ਨੇ। ਮੌਂਟਰੀਅਲ ਵਰਗੀ ਜਗ੍ਹਾ ਦੇ ਉੱਤੇ ਲੋਕਾਂ ਨੇ ਘਰਾਂ ਦੇ ਵਿੱਚ ਹੀ 395 ਗੁਰਦੁਆਰੇ ਬਣਾਏ ਹੋਏ ਆ। ਔਰ ਜਿੱਥੋਂ ਤੱਕ ਸਵਾਲ ਹੈ ਇਸ ਚੀਜ਼ ਦਾ ਵੀ ਉੱਥੇ ਆਜ਼ਾਦੀ ਹੈਗੀ, ਸਿਮਰਜੀਤ ਸਿੰਘ ਮਾਨ ਵਰਗੇ ਇੱਥੇ ਰੋਜ਼ ਸਟੇਜ 'ਤੇ ਚੜ੍ਹ ਕੇ ਖਾਲਿਸਤਾਨ ਦੇ ਨਾਅਰੇ ਲਾਈ ਜਾਂਦੇ, ਇਹਨਾਂ ਨੂੰ ਆਜ਼ਾਦੀ ਨਹੀਂ? ਇਹ ਲੋਕ ਵੀ ਲਾਉਂਦੇ ਨੇ, ਇੱਥੇ ਬਹੁਤ ਸਾਰੇ ਹੋਰ ਨੇ, ਮੈਂ ਉਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਇੱਥੇ ਬਹਿ ਕੇ ਜਿਹੜੇ ਸਟੇਜਾਂ 'ਚ ਚੜ੍ਹ ਕੇ ਜਾ ਕੇ ਨਾਅਰੇ ਲਾਉਂਦੇ ਨੇ ਖਾਲਿਸਤਾਨ ਦੇ, ਉਹਨਾਂ ਨੂੰ ਆਜ਼ਾਦੀ ਨਹੀਂ, ਚੰਗੇ ਭਲੇ ਘੁੰਮੀ ਜਾਂਦੇ ਨੇ ਇੱਥੇ। ਔਰ ਦੂਸਰੀ ਗੱਲ ਜਿਸ ਤੱਕ ਪਾਸਪੋਰਟਾਂ ਦੀ ਗੱਲ ਹੈ, ਜਿਸ ਤਰ੍ਹਾਂ ਮੇਰੇ ਭਰਾ ਨੇ ਕਿਹਾ ਵੀ ਪਾਸਪੋਰਟ ਇੱਥੇ ਨਹੀਂ ਦਿੱਤੇ ਜਾ ਰਹੇ, ਡਾਕਟਰ ਚੌਹਾਨ ਜਿਹੜੇ ਸੀਗੇ ਉਹਨਾਂ ਦੀ ਵਾਈਫ ਦਾ ਪਾਸਪੋਰਟ ਮੈਂ ਦਵਾਇਆ ਸੀ, ਆਪ ਲਿਜਾ ਕੇ ਉਹਨੂੰ ਹੋਮ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਇੰਗਲੈਂਡ ਤੱਕ ਚੜਾਉਣ ਲਈ ਜਹਾਜ਼ ਦੇ ਉੱਤੇ ਮੈਂ ਲੈ ਕੇ ਗਿਆ ਸੀ। ਖਾਲਿਸਤਾਨ ਦੇ ਹਮਾਇਤੀ ਹੋ? ਨਹੀਂ, ਖਾਲਿਸਤਾਨ ਦੇ ਹਮਾਇਤੀ ਨਹੀਂ। ਹਾਂ ਫਿਰ ਲੇਕਿਨ ਇੱਕ ਬਜ਼ੁਰਗ ਜਿਹੜੀ ਸੀਗੀ ਲੇਡੀ, ਉਹ ਆਪਣੇ ਘਰ 'ਚ ਜਾਣਾ ਚਾਹੁੰਦੀ ਸੀ, ਉਹ ਇੱਥੇ ਸੀਗੀ, ਉਹਦੇ ਹਸਬੈਂਡ ਉੱਥੇ ਨੇ, ਬੱਚੇ ਉੱਥੇ ਨੇ, ਉਹਨਾਂ ਨੂੰ ਭੇਜਣ ਵਾਸਤੇ ਹੀ ਉਹਨਾਂ ਦੀ ਹੈਲਪ ਕੀਤੀ, ਉਹ ਸਰਕਾਰ ਨੇ ਉਸ ਚੀਜ਼ ਨੂੰ ਜਿਹੜਾ ਸਮਝਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਹੁਣ ਵੀ ਮੋਹਾਲੀ ਦੇ 1-2 ਲੋਕ ਨੇ ਜਿਨ੍ਹਾਂ ਦੀ ਮੈਂ ਕੋਸ਼ਿਸ਼ ਕੀਤੀ ਹੈ ਪਾਸਪੋਰਟ ਦਵਾਉਣ ਦੀ, ਲੇਕਿਨ ਉਹਨਾਂ ਦੇ ਖਿਲਾਫ਼ ਕਈਆਂ ਦੇ ਅੱਜ ਵੀ ਕੇਸ ਖੜੇ ਨੇ ਜਿਨ੍ਹਾਂ ਦੇ ਉੱਤੇ ਫੈਸਲੇ ਨਹੀਂ ਹੋਏ ਹੋਏ, ਜਾਂ ਕਈ ਕੇਸਾਂ ਦੇ ਵਿੱਚ ਉਹ ਅੱਜ ਵੀ ਜਿਹੜਾ ਹੈਗਾ ਜਿਹਨੂੰ ਆਪਾਂ ਭਗੌੜਾ ਕਹਿ ਦਿੰਦੇ ਹਾਂ ਸਾਬਤ ਕੀਤੇ ਹੋਏ ਨੇ, ਜਾ ਕੇ ਉਹ ਕੋਰਟਾਂ 'ਚ ਨਹੀਂ ਪੇਸ਼ ਹੋਏ। ਜਦੋਂ ਪਾਸਪੋਰਟ ਅਪਲਾਈ ਕਰਦੇ ਨੇ ਉਹ ਫਾਈਲਾਂ ਖੁੱਲਦੀਆਂ ਨੇ, ਉੱਥੇ ਉਹ ਚੀਜ਼ ਲਿਸਟ ਆਊਟ ਹੁੰਦੀ ਹੈ CID ਦੇ ਵਿੱਚ, ਜਦੋਂ ਤੱਕ ਉਹ ਕਲੀਅਰ ਨਹੀਂ ਕੀਤੀਆਂ ਜਾਣਗੀਆਂ ਪਾਸਪੋਰਟ ਨਹੀਂ ਮਿਲਣੇ। ਠੀਕ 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 ਹੈ। ਅਮਰਿੰਦਰ ਸਿੰਘ, ਇਹ ਕਿਹੜੀ ਜਥੇਬੰਦੀ ਦੀ ਜਿੱਤ ਹੈ? ਦੇਖੋ ਜੀ, ਮੈਨੂੰ ਤਾਂ ਕਿਸੇ ਦੀ ਵੀ ਜਿੱਤ ਨਹੀਂ ਲੱਗਦੀ। ਠੀਕ ਹੈ, ਇੱਕ 300 ਬੰਦਿਆਂ ਨੂੰ ਇੱਕ ਰਿਲੀਫ ਜ਼ਰੂਰ ਮਿਲਿਆ, ਪਰ ਜਿਵੇਂ ਆਪਣਾ ਬੈਂਸ ਸਾਹਿਬ ਨੇ ਕਿਹਾ, ਮੈਂ ਇਹ ਸਮਝਦਾ ਕਿ ਸਿਰਫ ਇੱਕ ਇਮੇਜ ਬਿਲਡਿੰਗ ਹੀ ਪ੍ਰੋਸੈਸ ਹੈਗਾ, ਬਾਕੀ ਇਹਦੇ ਵਿੱਚ ਹੋਰ ਕੋਈ ਖਾਸ ਵਜਨ ਵਾਲੀ ਗੱਲ ਕੋਈ ਨਜ਼ਰ ਨਹੀਂ ਆਉਂਦੀ। ਜੇ ਮਤਲਬ ਵਾਕਈ ਰਿਲੀਫ ਦੇਣਾ ਹੋਵੇ ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਅਸੀਂ ਅਜੇ ਸੋਚ ਹੀ ਰਹੇ ਹਾਂ ਕਿ ਜਿਹੜੇ ਜੇਲ੍ਹਾਂ 'ਚ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਉਹਨਾਂ ਨੂੰ ਅਸੀਂ ਚੜ੍ਹਨਾ ਹੈ, ਇਹ 6 ਸਾਲ ਹੋ ਗਏ ਮੋਦੀ ਸਾਹਿਬ ਦੀ ਸਰਕਾਰ ਨੂੰ, ਅਜੇ ਸੋਚ ਹੀ ਰਹੇ ਹੈ। ਸੋ ਇਹ ਜਿਹੜਾ ਸੋਚਣਾ ਕਿੰਨੀ ਦੇਰ ਹੋਰ ਚੱਲੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ, ਮਤਲਬ ਅਜੇ ਬਹੁਤ ਦੂਰ ਹੈ। ਅਤੇ ਬਾਕੀ ਇਹ ਕਹਿ ਰਹੇ ਕਿ ਆਜ਼ਾਦੀ ਬੜੀ ਹੈ, ਆਜ਼ਾਦੀ ਤਾਂ ਦੇਖੋ ਹੁਣ ਜੇ ਰੈਫਰੈਂਡਮ ਦੀ ਗੱਲ ਕਰ ਰਹੇ ਕਿ ਅਸੀਂ ਅਲਾਓ ਕਰਦੇ ਹਾਂ ਰੈਫਰੈਂਡਮ, ਇਹ ਕਹਿ ਰਹੇ ਜੀ ਇੱਥੇ ਨਾਅਰੇ ਲਾਉਂਦੇ ਹਾਂ, ਮਾਨ ਸਾਹਿਬ ਨਾਅਰੇ ਲਾਉਂਦੇ ਆ, ਰੈਫਰੈਂਡਮ ਦਾ ਤਾਂ ਕਿਸੇ ਨੇ ਬੈਨਰ ਵੀ ਲਾਤਾ ਅਤੇ ਉਹ ਵੀ ਬੰਦੇ ਅੰਦਰ ਕੀਤੇ ਹੋਏ ਆ, ਪੰਜਾਬ ਪੁਲਿਸ ਨੇ ਉਹਨਾਂ ਨੂੰ ਵੀ ਚੱਕ ਕੇ ਅੰਦਰ ਕੀਤਾ, ਜੇ ਕਿਸੇ ਨੇ ਬੈਨਰ ਵੀ ਲਾਤਾ ਅਤੇ ਮਤਲਬ ਅਜੇ ਆਜ਼ਾਦੀ ਦਾ ਘਰ ਬੜੀ ਦੂਰ ਹੈ। ਅਤੇ ਖਾਲੀ ਲਿਟਰੇਚਰ ਰੱਖਣ ਦੇ ਉੱਪਰ ਸਜ਼ਾਵਾਂ ਇੱਥੇ ਹੋਈਆਂ ਲੁਧਿਆਣੇ ਦੇ ਵਿੱਚ ਕੋਰਟਾਂ ਦੇ ਵਿੱਚ, ਮਤਲਬ ਅਸੀਂ ਕੈਨੇਡਾ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ ਇੱਥੇ ਬੈਠ ਕੇ ਵੀ ਕੈਨੇਡਾ 'ਚ ਆਜ਼ਾਦੀ ਹੈ ਤਾਂ ਸਾਡੀ ਵੀ ਬੜੀ ਆਜ਼ਾਦੀ ਹੈ, ਸਾਡਾ ਮਤਲਬ ਅਜੇ ਅਸੀਂ ਬਹੁਤ ਪਿੱਛੇ ਹੈ ਅਤੇ ਸਾਡਾ ਜਿਹੜਾ ਵਿਜ਼ਨ ਹੈ ਬੜਾ ਨੈਰੋ ਹੈ, ਅਸੀਂ ਉੱਥੇ ਤੱਕ ਪਹੁੰਚਣ ਲਈ ਸਾਨੂੰ ਬਹੁਤ ਸਮਾਂ ਲੱਗੇਗਾ ਮੇਰਾ ਮੰਨਣਾ ਹੈ। ਗੁਰਪ੍ਰੀਤ ਸਿੰਘ, ਮੈਂ ਇੱਕ ਸਵਾਲ ਕਰਨਾ ਫਿਰ ਮੈਂ ਬ੍ਰੇਕ ਲੈਣੀ ਹੈ, ਜਿਹੜੇ ਭਾਰਤ 'ਚ ਬੈਠੇ ਸਿੱਖ ਹੈ ਅਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਸਿੱਖ ਹੈ, ਦੋਨਾਂ ਦੀ ਸੋਚ ਦੇ ਵਿੱਚ ਕਿੰਨਾ ਕੁ ਫਰਕ ਹੈ ਇਸ ਫੈਸਲੇ ਨੂੰ ਲੈ ਕੇ? ਮੇਰਾ ਖਿਆਲ ਹੈ ਕਿ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕਿ ਉਹ ਜਿਹੜੇ 312 ਨੇ, ਪਤਾ ਨਹੀਂ ਹੁਣ ਪਹਿਲਾਂ ਵੀ ਗੱਲ ਆਈ ਸੀ ਕਿ ਕਿੰਨੇ ਬਜ਼ੁਰਗ ਨੇ, ਬਾਕੀ ਉਹਨਾਂ ਦੇ ਵਿੱਚ ਕਿੰਨੀ ਕੁ ਭਾਰਤ ਆਉਣ ਦੀ ਇੱਛਾ ਵੀ ਹੈਗੀ ਉਹਨਾਂ ਨੇ ਪ੍ਰਗਟ ਕੀਤੀ ਹੈ, ਇਹ ਤਾਂ ਚਲੋ ਟਾਈਮ ਹੀ ਦੱਸੇਗਾ। ਇਹ ਪਹਿਲਾਂ ਫੈਸਲਾ ਆਇਆ ਕਿ ਵੀ 312 ਨੂੰ ਹਟਾਤਾ ਹੈ। ਬਾਕੀ ਜਿਹੜੀ ਗੱਲ ਹੈ ਕਿ ਵੀ ਹਾਂ ਇਹਦੇ 'ਚੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਹੈ ਉਹ ਹੈ ਇਗੈਲੀਟੇਰੀਅਨਿਜ਼ਮ ਦੀ, ਜਿਹੜਾ ਕਿ ਅਸੀਂ ਇੱਕ ਫਰੀ ਸਪਿਰਿਟ ਬੰਦਾ ਜਿਹੜਾ ਹੁੰਦਾ, ਜਿਹੜਾ ਗੁਰੂ ਸਾਹਿਬ ਦਾ ਵੀ ਸੰਦੇਸ਼ ਹੈ ਦੁਨੀਆਂ ਭਰ ਦੇ ਵਿੱਚ ਕਿ ਵੀ ਸਿੱਖ ਨੂੰ ਵੀ ਇੱਕ ਸੋਵਰਨ ਬੰਦਾ ਬਣਾਇਆ ਗਿਆ, ਕਿ ਵੀ ਤੁਸੀਂ ਇੱਥੇ ਆਪਣੀ ਜਿਹੜੀ ਆਜ਼ਾਦੀ ਨੇ, ਆਪਣੀ ਜਿਹੜੀ ਗੱਲ ਹੈਗੀ ਤੁਸੀਂ ਬੇਖੌਫ ਬੇਫਿਕਰ ਹੋ ਕੇ ਤੁਸੀਂ ਇੱਥੇ ਕਰ ਸਕਦੇ ਹੋ, ਅਤੇ ਉਹਦੇ 'ਤੇ ਤੁਸੀਂ ਤੁਹਾਨੂੰ ਕੋਈ ਸੰਕੋਚ ਨਹੀਂ ਹੋਣਾ ਚਾਹੀਦਾ, ਤੁਹਾਨੂੰ ਕੋਈ ਭੈ ਨਹੀਂ ਹੋਣਾ ਚਾਹੀਦਾ ਕਿ ਵੀ ਅਸੀਂ ਕੋਈ ਗੱਲ ਕਰਾਂਗੇ। ਜਿਹੜੀ ਗੱਲ ਇਹਨਾਂ ਨੇ ਕੀਤੀ, ਹੁਣ UAPA ਜਿਹੜਾ ਹੈਗਾ ਉਹ ਇਹੋ ਜਿਹਾ ਐਕਟ ਹੈਗਾ ਜਿਹੜਾ ਕਿ ਇਹ ਵੀ ਸਰਕਾਰ ਹਾਲੀ ਵੀ ਲਾਗੂ ਕਰੀ ਜਾ ਰਹੀ ਹੈ, ਇਹੋ ਜਿਹੇ ਐਕਟ ਜਿਹੜੇ ਨੇ ਇਹ ਗੋਜ਼ ਟੋਟਲੀ ਅਗੇਂਸਟ ਦ ਗ੍ਰੇਨ ਆਫ ਜਿਹੜੀ ਮੈਂ ਗੈਲੀਟਰੀਜ਼ਮ ਦੀ ਗੱਲ ਕਰ ਰਿਹਾ, ਜਿਹੜਾ ਕਿ ਮੈਂ ਆਜ਼ਾਦੀ ਦੀ ਗੱਲ ਕਰ ਰਿਹਾ। ਉਹਦੇ ਵਿੱਚ ਵੀ ਸਾਡੇ ਹੁਣ ਉੱਥੇ ਨਵਾਂਸ਼ਹਿਰ ਤੋਂ ਮੇਰੇ ਖਿਆਲ 3 ਬੰਦੇ ਜਿਹੜੇ ਫੜੇ ਗਏ ਸੀਗੇ, 3 ਮੁੰਡੇ ਜਿਹੜੇ, ਕਿਉਂਕਿ ਜੀ ਲਿਟਰ 'ਚ ਫੜਾ ਗਿਆ ਉਹਨਾਂ ਨੂੰ, ਕੀ ਨਥਿੰਗ ਐਲਸ। ਸੋ UAPA, ਅੱਛਾ UAPA ਦੇ ਵਿੱਚ ਅਸੀਂ ਇੱਕ ਬਕਾਇਦਾ ਉਹਦੇ 'ਤੇ ਸਟੱਡੀ ਵੀ ਕਰਵਾਇਆ, ਉਹਦੇ ਵਿੱਚ ਤੁਹਾਨੂੰ ਪਤਾ ਕਨਵਿਕਸ਼ਨ ਰੇਟ ਸਿਰਫ 1% ਹੈ, ਇਹਦਾ ਮਤਲਬ 99% ਬੰਦੇ ਜਿਹੜੇ UAPA ਦੇ ਵਿੱਚ ਫੜੇ ਜਾਂਦੇ ਨੇ ਉਹਨਾਂ ਨੂੰ ਭਾਵੇਂ 5 ਸਾਲ, 7 ਸਾਲ, 10-8 ਸਾਲ ਆਪਣੇ ਜੇਲ੍ਹਾਂ 'ਚ ਕੱਟ ਕੇ ਫਿਰ ਉਹਨਾਂ ਨੂੰ ਰਿਹਾ ਕੀਤਾ ਜਾਂਦਾ, ਬਟ ਜਿਹੜਾ ਬੰਦਾ 8-10 ਸਾਲ ਜੇਲ੍ਹ 'ਚ ਰਹਿ ਗਿਆ ਉਹ ਤਾਂ ਵਿਚਾਰਾ ਮਰ ਗਿਆ। ਯਾਨੀ ਕਿ ਬੋਲਣ ਦੀ ਆਜ਼ਾਦੀ ਸਿਰਫ
ਕਾਲੀ ਸੂਚੀ ਤੇ ਕਿਹੜੀ ਕਨਫਿਊਜ਼ਨ ਹੈ? ਸਵਾਲ ਇਹ ਹੈ ਕਿ ਕੇਂਦਰ ਸਰਕਾਰ ਵੱਲੋਂ ਛੋਟੀਆਂ ਕੀਤੀਆਂ ਸੂਚੀਆਂ ਕਿਸ ਨੂੰ ਸਿਆਸੀ ਰਾਹਤ ਦੇਣ ਕਿਆ ਕਲੇਰ ਸਾਹਿਬ ਇਹ ਸਵਾਲ ਤੁਹਾਡੇ ਲਈ ਹੈ। ਬੈਂਸ ਸਾਹਿਬ ਨੇ ਪੁੱਛਿਆ ਸੀਗਾ, ਮੈਂ ਸਵਾਲ ਨੂੰ ਅੱਗੇ ਵਧਾ ਰਿਹਾ, ਕਾਲੀ ਸੂਚੀ ਸਿੱਖਾਂ ਲਈ ਕਿਉਂ? ਬਾਕੀ ਜੇ ਕਿਸੇ ਹੋਰ ਲਈ ਹੈ ਮੈਨੂੰ ਵੀ ਦੱਸ ਦਿਓ। ਕਾਲੀ ਸੂਚੀ ਸਿੱਖਾਂ ਲਈ ਨਹੀਂ, ਇਹਦੇ 'ਚ ਜ਼ਿਆਦਾਤਰ ਸਿੱਖ ਨੇ, ਉਹਦਾ ਇੱਕ ਰੀਜ਼ਨ ਇਹ ਉਹ ਤਾਂ ਮੈਂ ਪੜ੍ਹ ਲਿਆ, ਉਹਦੇ ਵਿੱਚ ਮੈਂ ਵੀ ਇਹੀ ਡਿਫਾਈਨ ਕੀਤਾ, ਜ਼ਿਆਦਾਤਰ ਸਿੱਖ ਨੇ ਪਰ ਕਾਲੀ ਸੂਚੀ ਦੇ ਵਿੱਚ ਜ਼ਿਆਦਾਤਰ ਸਿੱਖ ਹੀ ਕਿਉਂ? ਕੇਪੀ ਜੀ, ਮੈਂ ਸਵਾਲ ਹੋਰ ਕਰ ਦਿੰਦਾ। ਕੇਪੀ ਜੀ, ਤੁਸੀਂ ਪਾਸਟ ਦੇ ਵਿੱਚ ਜਾਓ ਨਾ, ਜਦੋਂ 84 ਦਾ ਦੌਰ ਸ਼ੁਰੂ ਹੋਇਆ, ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਖਾਲਿਸਤਾਨੀ ਮੂਵਮੈਂਟ ਭਿੰਡਰਾਂ ਵਾਲੇ, ਉਹ ਸਾਰਾ ਕੁਛ ਉਹ ਘਟਨਾਕ੍ਰਮ ਸਾਰਾ ਪੰਜਾਬ 'ਚ ਘਟ ਰਿਹਾ ਸੀਗਾ। ਸੋ ਖਾਲਿਸਤਾਨੀ ਮੂਵਮੈਂਟ 84 'ਚ ਭਿੰਡਰਾਂ ਵਾਲੇ ਦੇ, ਉਸ ਤੋਂ ਬਾਅਦ ਜਿਹੜੇ ਲੋਕ ਬਾਹਰ ਬੈਠੇ ਸੀ NRI, ਜਿਵੇਂ ਇਹਨਾਂ ਨੇ ਇਹ ਗੱਲ ਕਹੀ, ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ, ਨੈਚੁਰਲੀ ਇੱਕ ਸਿੱਖ ਸੈਂਟੀਮੈਂਟ। ਮੈਂ ਇਸ ਤਰੀਕੇ ਨੂੰ ਇਸ ਨਜ਼ਰੀਏ ਨਾਲ ਸਮਝ ਸਕਦਾ ਕਿ ਇਹ ਜਿਹੜਾ ਘਟਨਾਕ੍ਰਮ ਹੋਇਆ ਅਤੇ ਉਸ ਘਟਨਾਕ੍ਰਮ ਤੋਂ ਬਾਅਦ ਹੀ ਪੰਜਾਬੀ ਆ ਜਿਹੜੇ ਬਾਹਰ ਜਾਣੇ ਸ਼ੁਰੂ ਹੋਏ, ਸਿੱਖ ਬਾਹਰ ਜਾਣੇ ਸ਼ੁਰੂ ਹੋਏ, ਇਸ ਲਈ ਕਾਲੀ ਸੂਚੀਆਂ ਬਣਦੀਆਂ ਗਈਆਂ। ਉਸ ਤੋਂ ਬਾਅਦ ਹੀ ਪੰਜਾਬ 'ਚ ਇੱਕ ਦੌਰ ਸ਼ੁਰੂ ਕੀਤਾ ਸਿੱਖ ਮਾਸ ਕਿਲਿੰਗ ਦਾ। ਉਸ ਟਾਈਮ ਦੀ ਸਰਕਾਰਾਂ ਨੇ, ਬੇਅੰਤ ਸਿੰਘ ਸਰਕਾਰ ਨੇ ਕੀ ਪੰਜਾਬ 'ਚ ਇੱਕ ਬੁੱਚੜ ਦੀ ਤਰ੍ਹਾਂ ਕੰਮ ਕੀਤਾ, ਸਿੱਖਾਂ ਦਾ ਕਤਲ ਕੀਤਾ। ਸੋ ਆਪਣੀ ਜਾਨ ਬਚਾਉਂਦੇ ਉਹ, ਉਸ ਟਾਈਮ ਕਈ ਲੋਕਾਂ ਨੇ ਉਰੋਂ ਜਾ ਕੇ ਕੈਨੇਡਾ 'ਚ ਅੱਡ ਵੱਖ ਵੱਖ ਮੁਲਕਾਂ 'ਚ ਪੋਲੀਟੀਕਲ ਅਸਾਈਲਮ ਲਿਆ। ਉੱਥੇ ਜਾ ਕੇ ਜਦੋਂ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਜਾਂ ਉਹਨਾਂ ਨੇ ਸਰਕਾਰ ਦੇ ਉਲਟ ਬੋਲਿਆ ਕਿ ਪੰਜਾਬ 'ਚ ਗਲਤ ਹੋ ਰਿਹਾ, ਉਸ ਟਾਈਮ ਦੀ ਕਾਂਗਰਸ ਸਰਕਾਰ, ਚਾਹੇ ਦਿੱਲੀ 'ਚ 84 'ਚ ਇੰਦਰਾ ਆਪਣਾ ਰਾਜੀਵ ਗਾਂਧੀ ਜੀ ਨੇ ਜੋ ਕੁਛ ਕਰਾਇਆ, ਉੱਥੇ ਸਾਰਾ ਕੁਛ ਕਾਂਗਰਸ ਨੇ ਤਿਆਰ ਕੀਤਾ, ਕਾਲੀ ਸੂਚੀ ਵੀ ਕਾਂਗਰਸ ਨੇ ਹੀ ਤਿਆਰ ਕਰਵਾਈ ਕਰਵਾਈ ਜਦੋਂ ਤੁਸੀਂ ਜਦੋਂ ਇੱਕ ਤੁਸੀਂ ਕੌਮ ਦੇ ਉੱਤੇ ਇੰਨੀ ਤਸ਼ੱਦਦ ਕੀਤੀ, ਉਹਦੇ ਬੰਦੇ ਬਾਹਰ ਬੈਠੇ, ਉਹਨਾਂ ਨੇ ਆਪਣਾ ਵਿਚਾਰ ਪ੍ਰਗਟ ਕੀਤਾ, ਤੁਸੀਂ ਚੱਕਿਆ ਉਹਨਾਂ ਨੂੰ ਸਾਰਿਆਂ ਨੂੰ ਕਾਲੀ ਸੂਚੀ 'ਚ ਪਾ ਦਿੱਤਾ ਕਿ ਵਾਪਸ ਹੀ ਨਾ ਆ ਸਕਣ। ਅਮਰਿੰਦਰ ਸਿੰਘ, ਕਾਲੀ ਸੂਚੀ ਲਈ ਵੀ ਕਾਂਗਰਸ ਹੀ ਜ਼ਿੰਮੇਵਾਰ ਹੈ? ਕਾਂਗਰਸ ਦਾ ਕੋਈ ਬੁਲਾਰਾ ਅੱਜ ਕੱਲ੍ਹ ਆ ਨਹੀਂ ਰਿਹਾ ਟੀਵੀ ਡਿਬੇਟ 'ਚ, ਨਹੀਂ ਮੈਂ ਉਹਨੂੰ ਸੱਦਾ ਲੱਗਾ। ਦੇਖੋ KP ਜੀ, ਕਾਂਗਰਸ ਨੇ ਜਦੋਂ ਮੈਜੋਰਿਟੀ ਮਤਲਬ ਮੋਸਟ ਆਫ ਦੀ ਟਾਈਮ ਰੂਲ ਕੀਤਾ ਤੇ ਕਾਲੀ ਸੂਚੀ ਦੇ ਵਿੱਚ ਮਤਲਬ ਜ਼ਿਆਦਾਤਰ ਉਹਨਾਂ ਦੇ ਟਾਈਮ ਹੀ ਬਣੀਆਂ, ਲੇਕਿਨ ਅਸੀਂ ਇਹਦੇ ਵਿੱਚ BJP ਨੂੰ ਵੀ ਕਲੀਨ ਚਿੱਟ ਨਹੀਂ ਦੇ ਸਕਦੇ, ਕਿਉਂਕਿ 5 ਸਾਲ ਵਾਜਪਾਈ ਸਾਹਿਬ ਦੀ ਸਰਕਾਰ ਰਹੀ ਹੈ, ਪਿਛਲੀ 5 ਸਾਲ ਮੋਦੀ ਸਾਹਿਬ ਦੀ ਸਰਕਾਰ ਰਹਿ ਗਈ ਹੈ, ਹੁਣ ਇਹ ਸਰਕਾਰ ਬਣੀ ਹੈ ਅਤੇ ਹੁਣ ਜਿਵੇਂ ਆਪਣਾ ਮੰਤਰੀ ਜੀ ਨੇ ਕਿਹਾ ਕਿ ਬਈ ਅਸੀਂ ਡਿਫਿਊਜ਼ ਕਰਨ ਲਈ ਕਾਲੀ ਸੂਚੀ ਦਾ ਇਹ ਕਰ ਰਹੇ ਹਾਂ, ਮਤਲਬ ਇਹਨੂੰ ਕਰਟੇਲ ਕਰ ਰਹੇ ਹਾਂ, ਅਤੇ ਅਜੇ ਵੀ ਮਤਲਬ ਸਿਚੁਏਸ਼ਨ ਨੂੰ ਡਿਫਿਊਜ਼ ਕਰਨ ਲਈ ਇੱਕ ਇਹਨਾਂ ਨੇ ਛਲਾਵਾ ਕੀਤਾ, ਮਤਲਬ ਐਕਚੁਅਲ ਰਿਲੀਫ ਦੇ ਨਾਲ ਕਿਹੜੀ ਉਹ ਮੰਤਰੀ ਜੀ ਦੱਸ ਸਕਦੇ ਕਿਹੜੀ ਇਹੀ ਸਮੇਂ ਕਿਹੜੀ ਸਿਚੁਏਸ਼ਨ ਬਾਹਰ ਕੋਈ ਬਣ ਰਹੀ ਹੋਣੀ, ਕਿਉਂਕਿ ਸਾਨੂੰ ਤਾਂ ਬਾਹਰ ਦਾ ਇੰਨਾ ਹੈ ਨਹੀਂ ਨਾ। ਸਿਚੁਏਸ਼ਨ ਰੈਫਰੈਂਡਮ 2020 ਵਾਲੀ ਹੈ, ਸਿਚੁਏਸ਼ਨ ਮੈਂ ਜੰਮੂ ਕਸ਼ਮੀਰ ਵਾਲੀ ਵੀ ਪੁੱਛੀ ਸੀ। ਦੇਖੋ ਸਿਚੁਏਸ਼ਨ ਮੈਂ ਸਿਚੁਏਸ਼ਨ ਮੈਂ ਉਹ ਵੀ ਪੁੱਛ ਰਿਹਾ ਕਿ ਗੁਰੂ ਨਾਨਕ ਸਾਹਿਬ ਦਾ 550 ਸਾਲਾਂ ਵੀ ਆ ਰਿਹਾ ਹੈਗਾ, ਸਿਚੁਏਸ਼ਨ ਮੈਂ ਇਹ ਵੀ ਪੁੱਛ ਰਿਹਾ ਕਿ ਘੱਟ ਗਿਣਤੀ ਆਪਦੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀਆਂ, ਉਹ ਸਿਚੁਏਸ਼ਨ ਵੀ ਹੈਗੀ ਹੈ, ਕਿਹੜੀ ਸਿਚੁਏਸ਼ਨ ਦੀ ਗੱਲ ਕਰ ਰਹੇ ਹੋ? ਸਾਰੀਆਂ ਚੀਜ਼ਾਂ ਕਲੱਬ ਕਰਕੇ ਆਪਾਂ ਦੇਖ ਸਕਦੇ ਹਾਂ ਇਹਨਾਂ ਨੂੰ, ਇਹ ਚੀਜ਼ਾਂ ਨੂੰ ਅਸੀਂ ਇੱਕ ਇੱਕ ਕਰਕੇ ਨਹੀਂ, ਸਾਰੇ ਵਿੱਚ ਵਿੱਚ ਹੈ, ਇਹ ਸਾਰੀਆਂ ਚੀਜ਼ਾਂ ਨੂੰ ਕਲੱਬ ਕਰਕੇ ਦੇਖਿਆ ਜਾ ਸਕਦਾ, ਇਹਨਾਂ ਨੂੰ ਅਸੀਂ ਮਤਲਬ ਸਾਰੀਆਂ ਚੀਜ਼ਾਂ ਨੂੰ ਕਲੱਬ ਕਰਕੇ ਦੇਖਿਆ ਜਾਵੇ। ਬਿਲਕੁਲ, ਕਿਉਂਕਿ ਦੇਖੋ ਹੁਣ ਜਿਹੜਾ UNHRC ਦੇ ਵਿੱਚ ਹੋਇਆ ਪਿਛਲੇ ਦਿਨੀ 'ਚ, ਠੀਕ ਹੈ ਨਾ, ਉੱਥੇ ਇਹਨਾਂ ਨੂੰ ਮਤਲਬ ਇਹ ਕੰਮ ਕਹਿਣਾ, ਦੇਖੋ ਆਰਟੀਕਲ 370-35A ਦੇ ਵਿੱਚ ਆਈ ਡੋਂਟ ਥਿੰਕ ਐਨੀਬਡੀ ਇਨ ਦਾ ਵਰਲਡ ਹੈਜ਼ ਐਨੀ ਪ੍ਰੋਬਲਮ ਕਿ ਇੰਡੀਆ ਦਾ ਅੰਦਰੂਨੀ ਮਾਮਲਾ ਇਹ ਕਰ ਲਓ, ਪ੍ਰੋਬਲਮ ਹੈ ਉੱਥੇ ਜਿਹੜਾ ਹਿਊਮਨ ਰਾਈਟ ਜਿਹੜਾ ਵਾਇਲੇਸ਼ਨ ਹੋ ਰਹੀ ਹੈ ਉੱਥੇ, ਜਿਹੜਾ ਕਿ 5 ਅਗਸਤ ਤੋਂ ਲੈ ਕੇ ਹੁਣ ਤੱਕ ਜਿਹੜਾ ਕਿ ਉੱਥੇ ਲੋਕਡਾਊਨ ਰਿਹਾ, ਕਿ ਵੀ ਬੰਦੇ ਦੀ ਖੁੱਲ੍ਹੇ ਆਜ਼ਾਦ ਨਹੀਂ, ਉਹੀ ਗੱਲ ਜਿਹੜੀ ਮੈਂ ਆਜ਼ਾਦੀ ਵਾਲੀ ਗੱਲ ਕੀਤੀ ਹੈ, ਮੈਂ ਤਾਂ ਕਹਿੰਦਾ ਇਹੋ ਜਿਹਾ ਵਧੀਆ ਮੌਕਾ ਹੈ, ਗੁਰੂ ਸਾਹਿਬ ਦੀ ਸਾਡੇ ਕੋਲ ਇੰਨੀ ਵਧੀਆ ਸਿੱਖਿਆ ਹੈ, ਇਹਦੇ ਤੋਂ ਸੇਧ ਲੈ ਕੇ, ਸਿੱਖਿਆ ਲੈ ਕੇ, ਤੁਸੀਂ ਜਿਹੜਾ ਯੂਨੀਵਰਸਲ ਬ੍ਰਦਰਹੁੱਡ ਦਾ ਉਹਨਾਂ ਦਾ ਸੰਦੇਸ਼ ਹੈਗਾ, ਇਗੈਲੀਟੇਰੀਜ਼ਮ ਦਾ ਉਹਨਾਂ ਦਾ ਸੰਦੇਸ਼ ਹੈਗਾ, ਉਹਨੂੰ ਤੁਸੀਂ ਉਹਦੇ 'ਤੇ ਪੂਰੇ ਉਹਨੂੰ ਪੜ੍ਹ ਕੇ ਅਤੇ ਉਹਦੇ 'ਤੇ ਅਮਲ ਕਰਨਾ ਸ਼ੁਰੂ ਕਰੋ, ਅਤੇ ਮੇਰਾ ਖਿਆਲ ਹੈ ਇਹ ਅਮਨ ਸ਼ਾਂਤੀ ਆਪਣੇ ਆਪ ਹੀ ਇੱਥੇ ਆ ਜਾਂਦੀ ਹੈ। ਠੀਕ ਹੈ ਪੁੱਲਰ ਸਾਹਿਬ, ਇਹ ਲਿਸਟ ਹੈ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਕਿਉਂ ਨਹੀਂ ਆ ਸਕਦੀ? ਇਸ ਬਾਰੇ ਲਗਾਤਾਰ ਕਈ ਸਾਲਾਂ ਤੋਂ ਮੰਗ ਹੋ ਰਹੀ ਹੈ ਕਿ ਪਬਲਿਕ ਡੋਮੇਨ ਵਿੱਚ ਆਉਣੀ ਚਾਹੀਦੀ, ਆਮ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈਗਾ, ਇਹ ਸਿਰਫ ਅੰਬੈਸੀ ਤੱਕ ਸੀਮਤ ਹੋ ਕੇ ਰਹਿ ਜਾਂਦੀ ਹੈ, ਉੱਥੇ ਹੀ ਪਤਾ ਲੱਗਦਾ, ਜਿਹਨੇ ਕੋਈ ਅਪਲਾਈ ਕੀਤਾ ਹੁੰਦਾ ਉਹਨੂੰ ਪਤਾ ਲੱਗਦਾ ਕਿ ਮੇਰਾ ਵੀਜ਼ਾ ਲੱਗੂਗਾ ਜਾਂ ਮੇਰਾ ਪਾਸਪੋਰਟ ਆ ਜਿਹੜਾ ਉਹ ਵੈਲਿਡ ਹੈ ਜਾਂ ਨਹੀਂ ਹੈ, ਇਹ ਰਿਜੈਕਸ਼ਨ ਅਤੇ ਸਿਲੈਕਸ਼ਨ ਉੱਥੇ ਹੀ ਪਤਾ ਲੱਗਦੀ ਹੈ, ਪਬਲਿਕ ਡੋਮੇਨ ਵਿੱਚ ਚੀਜ਼ਾਂ ਨਹੀਂ ਆਉਣੀਆਂ ਚਾਹੀਦੀਆਂ। ਦੇਖੋ ਸਾਰਾ ਕੁਝ ਪਬਲਿਕ ਡੋਮੇਨ 'ਚ ਹੈਗਾ, ਜਿਹੜੇ ਬੰਦਿਆਂ ਦੇ ਉੱਤੇ ਜਿਹੜੇ ਲਿਸਟ ਵਿੱਚ ਸੀਗੇ ਸਾਰਿਆਂ ਨੂੰ ਪਤਾ ਕਿ ਅਸੀਂ ਉਹ ਲਿਸਟ 'ਚ ਹੈਗੇ ਹਾਂ, ਔਰ ਇਕੱਲਾ ਇਹੀ ਨਹੀਂ ਜਿਹੜਾ ਕਿ 312 ਬੰਦੇ ਨਹੀਂ, ਹੁਣ ਸਾਨੂੰ ਜਿਹੜੇ ਦਰਸ਼ਕ ਸਾਹਮਣੇ ਸਵਾਲ ਕਰਦੇ ਹੋਣਗੇ ਕਿ 312 ਤੁਹਾਨੂੰ ਪਤਾ ਕੌਣ ਹੈ? ਬਹੁਤ ਸਾਰੇ ਸਿਕਿਉਰਿਟੀ ਰੀਜ਼ਨ ਵੀ ਨੇ, ਕਿਉਂਕਿ ਜਦੋਂ ਇੱਕ ਬੰਦੇ ਦੀ ਜਿਹੜਾ ਉੱਥੇ ਦਿਖਾਉਂਦੇ ਅਸੀਂ ਵੀ ਕਾਲੀ ਸੂਚੀ 'ਚ ਹੈਗਾ, ਉਹਨੂੰ ਸੋਸ਼ਲ ਵੀ ਕਿਤੇ ਨਾ ਕਿਤੇ ਲੋਕ ਜਿਹੜਾ ਹੈਗਾ ਉਹਨੂੰ ਨਹੀਂ ਉਸ ਹਿਸਾਬ ਨਾਲ ਦੇਖਦੇ, ਔਰ ਬਾਕੀ ਜਿਹੜੀਆਂ ਕੰਟਰੀਜ਼ ਨੇ ਜਾਂ ਹੋਰ ਵੀ ਹੈ ਉੱਥੇ ਵੀ ਪ੍ਰੋਬਲਮ ਉਹਨੂੰ ਆ ਸਕਦੀ ਹੈ। ਔਰ ਮੈਂ ਦੱਸਦਾ ਕਿ ਇਹ ਥੋੜ੍ਹੀ ਜਿਹੀ ਲਿਸਟ ਜਿਹੜੀ
ਬੜੇ ਲੋਕਾਂ ਨੇ ਜਾ ਕੇ ਉੱਥੇ ਲਈ ਹੈ ਸ਼ਰਨਾਰਥੀ ਬਣ ਕੇ, ਪੋਲੀਟੀਕਲ ਅਸਾਈਲਮ ਜਿਹੜਾ ਸੀਗਾ, ਚਾਹੇ ਉਹ ਅਮੈਰੀਕਾ ਹੈ, ਚਾਹੇ ਯੂਰਪ ਹੈ, ਚਾਹੇ ਉਹ ਕੈਨੇਡਾ ਹੈ, ਇੰਗਲੈਂਡ ਹੈ, ਸਾਰੀ ਜਗ੍ਹਾ 'ਤੇ ਕੀਤਾ ਹੈ ਔਰ ਉਦੋਂ ਮਿਲੀ ਵੀ ਹੈ ਲੋਕਾਂ ਨੂੰ। ਔਰ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਬਲੈਕਲਿਸਟ ਨਹੀਂ ਹੈਗੇ, ਲੇਕਿਨ ਉਹ ਕਿਉਂਕਿ ਜਾ ਕੇ ਉਹਨਾਂ ਨੇ ਪਾਸਪੋਰਟ ਆਪਣਾ ਉੱਥੇ ਸ਼ੋਅ ਨਹੀਂ ਕੀਤਾ ਹੈਗਾ, ਉਹ ਲੋਕ ਵੀ ਨਹੀਂ ਆ ਸਕਦੇ। ਠੀਕ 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 ਬੈਂਸ ਸਾਹਿਬ, ਮੋਦੀ ਸਾਹਿਬ 2015 ਦੇ ਵਿੱਚ ਅਸੀਂ ਲੰਡਨ ਵਿਜ਼ਿਟ ਦੇ ਵਿੱਚ ਇਹ ਕਹਿੰਦੇ ਆ ਕਿ ਮੈਂ ਰਿਵਿਊ ਕੀਤਾ ਜਾਵੇਗਾ, ਉਸ ਵਾਅਦੇ ਨੂੰ ਪੂਰਾ ਕਰਨ ਵਜੋਂ ਇਸ ਨੂੰ ਦੇਖਿਆ ਜਾਵੇ, ਜਾਂ ਮੋਦੀ ਸਾਹਿਬ ਦੀਆਂ ਜਿਹੜੀਆਂ ਹੁਣ ਵਿਦੇਸ਼ ਵਿੱਚ ਫੇਰੀਆਂ ਹੈਗੀਆਂ ਉਸ ਦੇ ਸਭ ਦੇ ਵਿਚਾਲੇ ਸਿੱਖਾਂ ਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਹੋਵੇ ਦੇਖਿਆ ਜਾਵੇ? ਬੈਂਸ ਸਾਹਿਬ ਦੇਖੋ, ਇਹ ਕੋਸ਼ਿਸ਼ ਲੱਗਦੀ ਹੈ ਸਿੱਖਾਂ ਦੇ ਨੇੜੇ ਆਉਣ ਦੀ, ਉਹਦੇ ਪਿੱਛੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਕਿਹਾ ਹੈ ਕਿ ਬੀਜੇਪੀ ਦੇ ਜਿਹੜੇ ਲੀਡਰ ਹੈ ਖਾਲਿਸਤਾਨ ਦੇ ਲੀਡਰਾਂ ਨੂੰ ਅਪਰੋਚ ਕਰਦੇ ਰਹੇ ਆ, ਮਿਲਦੇ ਵੀ ਰਹੇ ਆ। ਸੋ ਉਹ ਕਿਸ ਪਰਪਜ਼ ਵਾਸਤੇ, ਇਹੀ ਪਰਪਜ਼ ਸੀਗਾ ਕਿ ਕਿਸੇ ਤਰੀਕੇ ਨਾਲ ਜਿਹੜੇ ਸਿੱਖ ਜਦੋਂ ਪੰਜਾਬ, ਹੁਣ ਪੰਜਾਬ ਇੰਡੀਆ ਦੇ ਵਿੱਚ ਹੈ, ਸਿੱਖ ਕੌਮ ਨੂੰ ਕਿਸ ਤਰ੍ਹਾਂ ਆਪਣੇ ਨਾਲ ਰੱਖਿਆ ਜਾਵੇ, ਕਿਉਂਕਿ ਇਸ ਵਕਤ ਬੜਾ, ਜਿਵੇਂ ਤੁਸੀਂ ਪਹਿਲਾਂ ਵੀ ਸਵਾਲ ਪੁੱਛਿਆ ਸੀਗਾ ਕਿ ਜੰਮੂ ਕਸ਼ਮੀਰ ਨਾਲ ਜੋੜ ਕੇ ਦੇਖੀਏ, ਜੰਮੂ ਕਸ਼ਮੀਰ ਨਾਲ ਨਹੀਂ ਜੋੜ ਕੇ ਦੇਖ ਸਕਦੇ, ਅਸੀਂ ਇਹਨੂੰ ਮਾਈਨੋਰਟੀ ਕਮਿਊਨਿਟੀਜ਼ ਦਾ ਅਗੇਂਸਟ ਜਿਹੜਾ ਇੱਕ ਇਮੇਜ ਬਣਿਆ ਹੋਇਆ ਬੀਜੇਪੀ ਦਾ, ਉਹਦੇ ਨਾਲ ਜੋੜ ਕੇ ਦੇਖ ਸਕਦੇ ਹਾਂ। ਔਰ ਮੈਂ ਜੰਮੂ ਕਸ਼ਮੀਰ ਦੀ ਜੋ ਗੱਲ ਕਰਦਾ ਤੇ ਉਦੋਂ ਘੱਟ ਗਿਣਤੀ ਦੀ ਗੱਲ ਆਪਣੇ ਆਪ ਆ ਜਾਂਦੀ ਹੈ। ਇੱਕ ਐਕਸਟਰਾਆਰਡਨਰੀ ਸਿਚੁਏਸ਼ਨ ਹੈਗੀ ਆ, ਮੈਂ ਉਹਨੂੰ ਇਸ ਕਰਕੇ ਨਹੀਂ, ਕਿਉਂਕਿ ਇਮੀਡੀਏਟਲੀ ਉਹਦੇ ਕਰਕੇ ਨਹੀਂ ਹੋਇਆ, ਇਹਦੇ ਪਿੱਛੇ ਅੱਗੇ ਪ੍ਰੋਸੈਸ ਜਿਹੜਾ 2-4 ਸਾਲ ਦਾ ਚੱਲ ਰਿਹਾ। ਸੋ ਇੱਕ ਤਾਂ ਇਹ ਹੈਗਾ, ਦੂਜਾ ਇਹ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਵੇਂ ਇੱਕ ਬੜੀ ਅੱਜ ਕੱਲ੍ਹ ਪਰਸੈਪਸ਼ਨ ਬਣੀ ਹੋਈ ਹੈ ਕਿ ਬੀਜੇਪੀ ਹੈ ਅਕਾਲੀ ਦਲ ਤੋਂ ਪਾਸੇ ਹੋਣਾ ਚਾਹੁੰਦੀ ਹੈ, ਕਿਉਂਕਿ ਅਕਾਲੀ ਦਲ ਦਾ ਇਮੇਜ ਇੰਨਾ ਬੁਰੀ ਤਰ੍ਹਾਂ ਡੈਂਟ ਹੋ ਚੁੱਕਿਆ ਪੰਜਾਬ ਦੇ ਵਿੱਚ, ਅਗਲੀ ਇਲੈਕਸ਼ਨ ਹੋ ਸਕਦਾ ਕੋਈ ਅਟੈਂਪਟ ਇਦਾਂ ਦਾ। ਮੈਂ ਇਹੀ ਸਵਾਲ ਅਗਲਾ ਕਰਨ ਲੱਗਾ ਬੈਂਸ ਸਾਹਿਬ, ਮੈਂ ਆਖਰੀ ਸਵਾਲ ਕਰਨਾ, ਫਿਰ ਮੈਂ ਚਰਚਾ ਸਮਾਪਤ ਕਰ ਦੇਣੀ ਹੈ। ਇਸ ਸਭ ਦੇ ਨਾਲ ਬੀਜੇਪੀ ਨੂੰ ਫਾਇਦਾ ਹੋਣ ਜਾ ਰਿਹਾ ਜਾਂ ਅਕਾਲੀ ਦਲ ਨੂੰ ਫਾਇਦਾ ਹੋਣ ਜਾ ਰਿਹਾ? ਮੈਂ ਫਿਰ ਸਿਆਸੀ ਮਕਸਦ ਦੀ ਗੱਲ ਕਰ ਹੀ ਲਵਾਂ ਇਹਦੇ ਵਿੱਚ। ਇਹ ਬੀਜੇਪੀ ਨੂੰ ਫਾਇਦਾ ਹੋਏਗਾ, ਅਕਾਲੀ ਦਲ ਨੂੰ ਇਹਦਾ ਕੋਈ ਫਾਇਦਾ ਨਹੀਂ, ਅਕਾਲੀ ਦਲ ਨੂੰ ਨੁਕਸਾਨ ਹੋਣ ਜਾ ਰਿਹਾ। ਬਿਲਕੁਲ, ਅਕਾਲੀ ਦਲ ਨੂੰ ਨੁਕਸਾਨ ਹੋਏਗਾ। ਦੇਖੋ, ਆਲਰੇਡੀ ਜਿਹੜੀ RSS ਹੈ ਉਹਦੀਆਂ ਸੰਸਥਾਵਾਂ ਨੇ ਸਿੱਖਾਂ ਦੇ ਵਿੱਚ ਆਪਣੀਆਂ ਰੂਟਸ ਜਿਹੜੀਆਂ ਬਣਾ ਰਹੀਆਂ, ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿਹੜੀ ਇਹਨਾਂ ਦੇ ਫਰੰਟਲ ਆਰਗੇਨਾਈਜੇਸ਼ਨ ਹੈਗੀਆਂ, ਰਾਸ਼ਟਰੀ ਸਿੱਖ ਸੰਗਤ ਹੈ, ਹੋਰ ਹੈ, ਉਹ ਆਪਣੇ ਰੂਟਸ ਪਹਿਲਾਂ ਬਣਾਈਆਂ ਉਹਨਾਂ ਨੇ ਪੰਜਾਬ ਦੇ ਵਿੱਚ, ਉਹਦੀ ਵਿਰੋਧਤਾ ਵੀ ਹੋਈ ਇਸ ਫੈਸਲੇ ਨੂੰ, ਪਰ ਇਸ ਫੈਸਲੇ ਨੂੰ ਇੱਕ ਪੋਲੀਟੀਕਲੀ ਜਿਹੜਾ ਇੱਕ ਬੀਜੇਪੀ ਨੇ ਸਿੱਖਾਂ ਦੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ, ਔਰ ਇਹਦਾ ਫਾਇਦਾ ਜ਼ਰੂਰ ਜਿਹੜਾ ਉਹ ਬੀਜੇਪੀ ਲੈਣ ਦੀ ਪੂਰੀ ਕੋਸ਼ਿਸ਼ ਕਰੇਗੀ, ਔਰ ਅਕਾਲੀ ਦਲ ਜਿਹੜਾ ਆ ਉਹ ਹੋਰ ਹਾਸੇ ਚੱਲ ਜਾਏਗਾ। ਕਲੀਅਰ ਸਾਹਿਬ, ਸੂਟ ਨਹੀਂ ਕਰਦਾ ਤੁਹਾਨੂੰ, ਹੈ ਨਾ? ਚੁਰਾਸੀ ਦੇ ਕਾਤਲਾਂ ਨੂੰ ਸਜ਼ਾ ਦਵਾਉਣ ਦੀ, ਚਾਹੇ ਕਾਲੀ ਸੂਚੀ ਮਾਫ ਕਰਾਉਣ ਦੀ, ਇਸ ਇਸ਼ੂ ਤੇ ਅਕਾਲੀ ਦਲ ਪਹਿਲਾਂ ਰਾਜਨਾਥ ਸਾਹਿਬ ਨੂੰ ਵੀ ਬਹੁਤ ਵਾਰੀ ਮਿਲਿਆ, ਇਹ ਸਾਰੀਆਂ ਐਫਰਟਸ ਅਕਾਲੀ ਦਲ ਦੀਆਂ ਵਿੱਢੀਆਂ ਹੋਈਆਂ ਨੇ, ਤੇ ਇਹ ਬੀਬਾ ਹਰਸਿਮਰਤ ਕੌਰ ਬਾਦਲ ਜੋ ਕੇਂਦਰੀ ਮੰਤਰੀ ਨੇ NDA ਦੀ ਸਰਕਾਰ ਚ, ਉਹਨਾਂ ਦਾ ਇਹਦੇ ਪਿੱਛੇ ਇੱਕ ਬਹੁਤ ਲੰਬੀ ਭੂਮਿਕਾ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 84 ਦੇ ਕਾਤਲਾਂ ਨੂੰ ਸਜ਼ਾ ਦਿਵਾਉਣ 'ਚ ਬਹੁਤ ਲੰਬੀ ਭੂਮਿਕਾ ਹੈ। ਸੋ ਅੱਜ ਅਗਰ ਤੁਸੀਂ ਇਸ ਕੰਟੈਕਸਟ 'ਚ ਅਕਾਲੀ ਦਲ BJP ਨੂੰ ਅੱਡ ਅੱਡ ਦੇਖ ਕੇ ਸੋਚੋਗੇ ਕਿ BJP ਤਾਂ ਕਰ ਰਹੀ ਹੈ ਅਕਾਲੀ ਦਲ ਨੂੰ ਡੈਂਟ ਪਾਉਣਾ, ਇੱਦਾਂ ਦੀ ਕੋਈ ਐਸੀ ਗੱਲ ਨਹੀਂ। ਅਕਾਲੀ ਦਲ ਦੀ ਹੀ ਮੰਗ ਹੈ ਜਿਹੜੀ BJP ਨੇ ਪ੍ਰਵਾਨ ਕਰੀ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਅਕਾਲੀ ਦਲ ਦੀ ਮੰਗ ਉੱਤੇ ਇਹ ਦੋ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦਾ ਇਹ ਕ੍ਰੈਡਿਟ ਅਕਾਲੀ ਦਲ ਨੂੰ ਜਾਂਦਾ, ਕ੍ਰੈਡਿਟ ਇਹ ਮੋਦੀ ਸਰਕਾਰ ਨੂੰ ਜਾਂਦਾ ਜਿਹਦੇ ਚ ਅਕਾਲੀ ਦਲ ਭਾਈਵਾਲ ਹੈ। ਅਕਾਲੀ ਦਲ, ਮੈਂ ਤੁਹਾਨੂੰ ਸਵਾਲ ਕੀਤਾ ਸੀ ਕ੍ਰੈਡਿਟ ਵਾਲਾ ਹੈ ਕਿ ਨਹੀਂ, ਤੁਸੀਂ ਕ੍ਰੈਡਿਟ ਨਹੀਂ ਹੈਗਾ। ਅਕਾਲੀ ਦਲ ਸਿੱਖਾਂ ਦਾ ਭਲਾ ਹੋਣਾ ਚਾਹੀਦਾ। ਬਹੁਤ ਧੰਨਵਾਦ ਤੁਹਾਡਾ ਪੁੱਲਰ ਸਾਹਿਬ, ਤੁਹਾਡਾ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ, ਤੁਹਾਡਾ ਬਹੁਤ ਧੰਨਵਾਦ ਅਮਰਿੰਦਰ ਸਿੰਘ, ਤੁਹਾਡਾ ਬਹੁਤ ਧੰਨਵਾਦ ਸਤਿੰਦਰ ਸਿੰਘ ਬੈਂਸ, ਤੁਹਾਡਾ ਬਹੁਤ ਧੰਨਵਾਦ। ਅਖੀਰ ਦੇ ਵਿੱਚ ਬੜੇ ਮਹੱਤਵਪੂਰਨ ਸਵਾਲ ਸੀ ਜਿਹੜੇ ਆ ਗਏ ਆ ਡਿਬੇਟ ਦੇ ਵਿੱਚ, ਪਰ ਸਵਾਲ ਇਹ ਹੈ ਕਿ ਸਿੱਖਾਂ ਦੇ ਵਿੱਚ ਜੇ ਪਰਸੈਪਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਉਹ ਸਭ ਦੇ ਵਿੱਚ ਸਿੱਖ ਭਾਈਚਾਰੇ ਨੂੰ ਕੀ ਰਾਹਤ ਮਿਲੇਗੀ? ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ। ਕਾਲੀ ਸੂਚੀ 'ਤੇ ਕਿਹੜੀ ਕਨਫਿਊਜ਼ਨ ਦੀ ਅਸੀਂ ਜਦੋਂ ਜ਼ਿਕਰ ਕਰਦੇ ਹੈਗੇ ਤਾਂ ਉਦੋਂ ਜ਼ਿਕਰ ਇਹ ਹੁੰਦਾ ਕਿ ਜਿਹੜੀ ਕਾਲੀ ਸੂਚੀ ਅਸਲ ਵਿੱਚ ਹੈ ਕੀ ਹੈ, ਉਹ ਕਿੰਨੀਆਂ ਕਾਲੀਆਂ ਸੂਚੀਆਂ ਹੈਗੀਆਂ ਜਿਨ੍ਹਾਂ ਵਿੱਚੋਂ ਜਿੰਨੇ ਨੇ ਨਾਮ ਕੱਟੇ ਜਾ ਰਹੇ ਹੈਗੇ ਆ ਉਹ ਸਾਨੂੰ ਕਿਉਂ ਨਹੀਂ ਪਤਾ ਲੱਗਦੇ ਹੈਗੇ? ਕੁਝ ਕੇਸ ਆ ਜਿਹੜੇ ਕੋਰਟ ਵਿੱਚ ਚੱਲਦੇ ਪਏ ਹੈਗੇ ਆ, ਉਹ ਬੰਦ ਲਿਫਾਫਾ ਜਦੋਂ ਰਿਪੋਰਟ ਪੇਸ਼ ਕੀਤੀ ਜਾਂਦੀ ਹੈ ਉਸ ਬਾਰੇ ਸਾਨੂੰ ਕਿਉਂ ਨਹੀਂ ਪਤਾ ਲੱਗਦਾ ਪਿਆ ਕਿ ਕਿਹਨਾਂ ਦੇ ਨਾਮ ਕੱਟੇ ਗਏ ਅਤੇ ਕਿਹਨਾਂ ਦੇ ਰਹਿ ਗਏ? ਪਬਲਿਕ ਡੋਮੇਨ ਵਿੱਚ ਹੋ ਸਕਦਾ ਕਿ ਸਿਕਿਉਰਟੀ ਰੀਜ਼ਨ ਕਰਕੇ ਨਾ ਪਾਏ ਜਾਂਦੇ ਹੋਣ, ਪਰ ਸਵਾਲ ਇਹ ਹੈਗਾ ਕਿ 312 ਤੋਂ ਬਾਅਦ ਕਿੰਨੇ ਨਾਮ ਬਾਕੀ ਹੈਗੇ ਆ, ਉਸ ਬਾਰੇ ਕਿਹੜੀ ਸਿਆਸਤ ਸਾਨੂੰ ਦੱਸੇਗੀ ਜਾਂ ਕਿਹੜੀ ਰਿਪੋਰਟ ਆ ਸਾਡੇ ਅੱਗੇ ਆਵੇਗੀ ਜਿਸ ਨਾਲ ਅਸੀਂ ਖੁੱਲ੍ਹ ਕੇ ਡਿਬੇਟ ਕਰ ਸਕੀਏ, ਅਤੇ ਜਿਹੜੀ ਖੁੱਲ੍ਹੀ ਆਵਾਜ਼ ਦੀ ਗੱਲ ਭੁੱਲਰ ਸਾਹਿਬ ਕਰਦੇ ਹੈਗੇ ਆ, ਉਹ ਆਵਾਜ਼ ਆ ਜਿਹੜੀ ਉਸ ਨੂੰ ਆਜ਼ਾਦੀ ਕਿੰਨੀ ਹੈਗੀ ਆ, ਉਸ ਦੀ ਗੱਲ ਕਦੋਂ ਹੋ ਸਕੇਗੀ? ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ। ਕਨਫਿਊਜ਼ਨ ਦੂਰ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈਗੀ ਆ, ਪਰ ਕਨਫਿਊਜ਼ਨ ਹਜੇ ਵੀ ਹੈਗੀ ਆ ਕਿ ਕਾਲੀ ਸੂਚੀ ਦੀ ਸੂਚੀ ਕਿੰਨੀ ਲੰਬੀ ਹੈਗੀ ਆ। ਬਹੁਤ ਧੰਨਵਾਦ।